जस टीवी देख रहे हो तुसी, मैं केपी सिंह तुहाडा स्वागत करदा। श्रोमणी अकाली दल के सरप्रस्त अते पांच वार ते मुख मंत्री रहे प्रकाश सिंह बादल ने पिछले कुछ दिनों के विच इहो जिहे बयान दित्ते आ जिन्हां बयानां दे नाल उन्हां दे भाईवाल ते केंद्र सरकार ते जिहड़ा दबाव उह वध सकदा ते उन्हां नूं जवाब देना पै सकता है। पर उह जवाब कदों देणगे जां प्रकाश सिंह बादल दे बयानां नूं किन्नी अहमियत दिंदे आ, इह सवाल अपने आप विच वड्डा हैगा। पर प्रकाश सिंह बादल दे उह पैरी हथ जरूर लाउंदे आ, चाहे वह प्रधानमंत्री साहब हो चाहे गृह मंत्री हो, पैरी हथ लाने वाले का कहते माण रखना चाहिए जो आशीर्वाद देता। पर आशीर्वाद तो इलावा जो कोई गल भी कहता उस गल की सुनवाई उन्होंने भाईवाल कि करता, यह सवाल अपने आप वड्डा हैगा। प्रकाश सिंह बादल ने घट गिनती अफसोस जताया, जिस तरीके हालात है कि घट गिनती के उसका अफसोस जताया उन्होंने, तो उस दिल्ली दंगों का जिक्र भी उन्होंने किया कि 1984 तो बाद यहोजा कुछ हो रहा तो मंदभागा हैगा। इहो जिहे कई सवाल प्रकाश सिंह बादल हरां ने चुके। उन्होंने कहा कि हिंदू सिख मुसलमान ईसाई जिहड़े घट गिनती है कि है उन्हां जज्बातां ध्यान रखना चाहिए। हालांकि उन्होंने हिंदुओं का जिक्र भी किया कि उन्होंने जज्बातों का भी ध्यान रखना चाहिए। बहुत सारे इहो जिहे सवाल है प्रकाश सिंह बादल के, वो तुहानूं सुनावांगे। पर वड्डा सवाल यह पुछांगे कि बादल नूं कीड़ी फिकर है, कोई हिंदू है भावें सिख है भावें मुसलमान ईसाई है, उन्हां दे जज्बात दा ध्यान ही रखा जाए। प्रकाश सिंह बादल हरा ने क्या की कुछ है पहला सुन लिए। कोई देश तरक्की नहीं कर सकता जो तई ओदे उठों दे रहने वाले सारे भाईचारे भावे कोई हिंदू है भावे सिख है भावे मुसलमान ईसाई है उन्हां दे जज्बात का ध्यान ही रखा जाता। खास करके जिहड़ियां मनार्टी हुंदियां छोटी तादाद च, जिवें तुसीं भी थोड़ी तादाद चो क्रिश्चन भी मुसलमान भी जो होर भी, इन्हां दा भरोसा जितना जरूरी हुंदा। भावें सूबे की सरकार होवे भावें सेंटर की सरकार होवे, जो कुछ होया दिल्ली होया उहदा बहुत वड्डा दुख है, बड़ा वड्डा अफसोस है। कदे सोचा नहीं जा सकदा सी कि अपने देश विच 84 तो बाद इह जिहियां घटनावां होण, लेकिन यह घटना भी एक बहुत दुखदाई जिहड़ी घटना है वह हुई है। इस करके भराओ अकाली दल के वर्करो अकाली दल के लीडरो, थोनू यही मैं बेनती करदा कि अमन शांति भाईचारक सांझ जिहड़ी है उहनू कायम रखण वास्ते बरकरार रखण वास्ते जिन्ना भी तुसी योगदान पा सकते हो पाओ। साडे गुरु साहिबान ने सानू यह दसा रस्ता जुलम जबर बेइंसाफी के खिलाफ लड़ना। अमन शांति भाईचारे जो संविधान लिखा है तीन चीजा लिखिया, सैकुलरिज्म सोशलिज्म डेमोक्रेसी। इतने ना सैकुलरिज्म है ना सोशलिज्म है, अमीर अमीर हों जा रहा, गरीब गरीब होता रहा। प्रकाश सिंह बादल ने कहा कि डेमोक्रेसी दो लैवल से तो है, एक पार्लीमेंट चोणों से दूजा स्टेट इलैक्शन। पर वड्डा सवाल असं जो पुछांगे तो दसिए, वड्डा सवाल इस डिबेट के पूछा जाएगा, बादल के पैरी हाथ लाने वाले मोदी घट गिनती के मसले से बादल के किन्ने नाल है। इस सवाल से बहस करा पैनल साडा मौजूद है, उन्होंने तारुफ करा रहे हैं प्रसम अजीत सिंह पोलिटिकल एनलिस्ट ने। प्रसम अजीत सिंह बहुत स्वागत है। अमृत सिंह तारनी श्रोमणी अकाली दल बुला रहे हैं, तारनी साहब थोड़ा बहुत स्वागत है। डॉक्टर मेचूर एपी सुनवारी है भारतीय जनता पार्टी बुला रहे हैं, सुनवारी साहब थोड़ा बहुत स्वागत है। गुरमनीत सिंह मांगड़ कांग्रेस से बुला रहे हैं, मांगड़ साहब थोड़ा बहुत स्वागत है। सब तो पहला सवाल धारनी साहब तुम्हें करना चाहूँगा, धारनी साहब ना सैकुलरिज्म है ना सोशलिज्म है, इसका मतलब की है? बाल साहब की कहना चाहते हैं? देखो जिहड़ियां दिल्ली दे विच कुछ अनसुखावीं घटनावां होईयां उहदे पिछे वजह की हैगी है, उस नूं सारे नूं मद्देनज़र रखते हुए बाल साहब ने बड़े क्लीयर शब्दां दे विच कहा हैगा कि इन चीज़ा देखो जितों तक डेमोक्रेसी वाली गल हैगी है, जदों यह सी ए ए दी गल सी तां असी किते ना किते श्रोमणी अकाली दल ने यह गल कही सी कि सानू इस चीज़ का ध्यान रखना चाहिए कि मुसलमान जिहड़े हैगे आ उन्हां दा भी नाम विच पा लेना चाहिए, जिते बोधी का जैन पारसी क्रिश्चन रल घट ना करो चीज़ा।
ਮੈਨੂੰ ਇੱਕ ਚੀਜ਼ ਮਿਲਾ ਦਿਓ, ਮੈਂ ਸਵਾਲ ਤੁਹਾਨੂੰ ਕੀਤਾ, ਬਾਲ ਸਾਹਿਬ ਨੇ ਕਿਹਾ ਨਾ ਸੈਕੂਲਰਿਜ਼ਮ ਹੈ ਨਾ ਸੋਸ਼ਲਿਜ਼ਮ ਹੈ, ਤੁਸੀਂ ਇਸ ਨੂੰ ਦਿੱਲੀ ਦੇ ਵਿੱਚ ਅਣਸਖਾਵੀਆਂ ਘਟਨਾ ਵਾਪਰੀਆਂ ਜਿਹੜੀਆਂ ਉਹਨਾਂ ਦੇ ਨਾਲ ਜੋੜ ਕੇ ਦੇਖਣਾ ਚਾਹੁੰਦੇ ਹੋ ਜਾਂ CAA ਨਾਲ ਜੋੜ ਕੇ ਦੇਖਣਾ ਚਾਹੁੰਦੇ ਹੋ? ਦੇਖੋ ਲੇਟੈਸਟ ਜਿਹੜਾ ਹੈਗਾ ਤੁਹਾਡੇ, ਤੁਸੀਂ ਦੋਨੋਂ ਇਸ਼ੂ ਮੈਨੂੰ ਮਿਕਸ ਕਰਦੇ ਪਏ ਹੋ। ਨਹੀਂ ਨਹੀਂ ਮਿਕਸ ਨਹੀਂ ਹੈਗਾ, ਦੇਖੋ ਦਿੱਲੀ ਦੇ ਵਿੱਚ ਜਿਹੜੀਆਂ ਅਣਸਖਾਵੀਆਂ ਘਟਨਾਵਾਂ ਹੋਈਆਂ ਉਹ CAA ਦੀ ਵਜ੍ਹਾ ਕਰਕੇ ਹੀ ਹੋਈਆਂ, ਚਾਹੇ ਉਹ ਤੁਸੀਂ CAA ਤੇ ਤੁਹਾਡਾ ਸਟੈਂਡ ਤੁਸੀਂ ਦੇਖ ਚੁੱਕੇ ਆ ਨਾ, ਸੜਕ ਤੇ ਕੁਝ ਹੋਰ ਹੈ, ਸੰਸਦ ਕੁਝ ਹੋਰ ਹੈ। ਨਹੀਂ ਨਹੀਂ ਪਹਿਲਾਂ ਤੁਸੀਂ ਆਪਦੀ ਲਾਈਨ ਤਾਂ ਕਲੀਅਰ ਕਰੋ ਨਾ। ਨਹੀਂ ਸਾਡੀ ਕਲੀਅਰ ਹੈ ਲਾਈਨ, ਬਿਲਕੁਲ ਕਲੀਅਰ ਲਾਈਨ ਹੈਗੀ। ਜੇ ਦਿੱਲੀ ਦੇ ਵਿੱਚ ਤੁਸੀਂ ਦਿੱਲੀ ਦੇ ਵਿੱਚ ਚੋਣਾਂ 'ਚ ਵੱਖ ਹੁੰਦੇ ਹੋ ਉਦੋਂ ਵੀ ਤੁਹਾਡੀ ਲਾਈਨ ਹੋਰ ਹੁੰਦੀ ਆ, ਬਾਹਰ ਆ ਕੇ ਤੁਸੀਂ ਕਹਿੰਦੇ CAA ਤੇ ਹੀ ਵੱਖ ਹੋਏ ਆ। ਅਸੀਂ CAA ਤੇ ਨਾਲ ਹੈਗੇ ਆ, ਪਰ ਅਸੀਂ ਨਾਲ ਇਹ ਆਪ ਸਾਡੀ ਉਹ ਵੀ ਹੈਗੀ ਆ ਕਿ ਜਿਹੜਾ ਮੁਸਲਮਾਨਾਂ ਨੂੰ ਵੀ ਇਹਦੇ ਵਿੱਚ ਪਾ ਲੈਣਾ ਚਾਹੀਦਾ। ਇੱਦਾਂ ਡਿਬੇਟ ਨਹੀਂ ਹੋਊਗੀ ਨਾ, ਤੁਸੀਂ ਮੈਨੂੰ ਦੱਸ ਦਿਓ। ਨਹੀਂ ਨਹੀਂ ਇੱਕ ਮਿੰਟ, ਹਾਂਜੀ, ਸੈਕੂਲਰਿਜ਼ਮ ਨਹੀਂ ਹੈਗਾ, ਸੋਸ਼ਲਿਜ਼ਮ ਨਹੀਂ ਹੈਗਾ, ਕੀ ਕੇਂਦਰ ਸਰਕਾਰ ਇਸ ਦੀ ਗੁਨਾਹਗਾਰ ਹੈ? ਦੇਖੋ ਜਿਹੜਾ ਵੀ ਕੋਈ ਜ਼ਿੰਮੇਵਾਰ ਹੁੰਦਾ ਹੈ, ਜਿਹਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ, ਚਾਹੇ ਉਹ ਸਟੇਟ ਤੁਸੀਂ ਆਪਦੇ ਲੀਡਰ ਨਾਲ ਹੀ ਖੜਦੇ ਪਏ ਧਾਰਨੀ ਸਾਹਿਬ, ਅਫਸੋਸ ਹੈ ਮੈਨੂੰ। ਮੈਂ ਦੱਸ ਰਿਹਾ ਮੈਂ ਕਿਉਂ ਡਿਬੇਟ ਰੱਖ ਲਈ, ਤੁਸੀਂ ਆਪਦੇ ਲੀਡਰ ਨਾਲ ਹੀ ਖੜ ਰਹੇ, ਤੁਸੀਂ ਮੈਨੂੰ ਬੋਲਣੀ ਨਹੀਂ ਦਿੰਦੇ, ਆਪਦੇ ਲੀਡਰ ਨਾਲ ਕਿਉਂ ਨਹੀਂ ਖੜ ਪਾ ਰਹੇ? ਤੁਸੀਂ ਮੈਨੂੰ ਬੋਲਣੀ ਨਹੀਂ ਦਿੰਦੇ। ਚਲੋ ਕਿ ਪ੍ਰਕਾਸ਼ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਲਾਈਨ ਦੇ ਉੱਪਰ ਗੱਲ ਕਹਿੰਦੇ। ਨਹੀਂ ਨਹੀਂ ਮੇਰੀ ਸੁਣੋ, ਬੋਲੋ ਬੋਲੋ ਬੋਲੋ, ਜੋ ਸਾਡੇ ਪ੍ਰਧਾਨ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਉਹ ਬਿਲਕੁਲ ਸਹੀ ਕਿਹਾ ਹੈਗਾ। ਇਹ ਦਿੱਲੀ ਦੀਆਂ ਘਟਨਾਵਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਆਪਣੀ ਜਿਹੜੀ ਹੈਗੀ ਆ ਦਿਲ ਦੀ ਗੱਲ ਜਿਹੜੀ ਹੈਗੀ ਆ ਸਾਰੀ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਉਹਨਾਂ ਨੇ, ਬਿਲਕੁਲ, ਚਾਹੇ ਸਟੇਟ ਗਵਰਨਮੈਂਟ ਹੈਗੀ ਹੈ ਚਾਹੇ ਸੈਂਟਰਲ ਗਵਰਨਮੈਂਟ ਹੈਗੀ ਆ, ਇਹ ਸਾਰਾ ਕੁਛ ਜਿਹੜਾ ਹੈਗਾ ਹਾਲੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਸਨਵਾਰੇ ਸਾਹਿਬ ਦੇਖੇ ਪੀ ਜੀ, ਬਾਲ ਸਾਹਿਬ ਦੇ ਤਾਂ ਪੈਰੀ ਹੱਥ ਲਾਉਂਦੇ ਆ, ਕੋਈ ਮਰਜ਼ੀ ਵੱਡਾ ਲੀਡਰ ਹੋਵੇ, ਉਹਨਾਂ ਦੀ ਉਮਰ ਦਾ ਵੀ ਤਕਾਜ਼ਾ ਹੈਗਾ ਅਤੇ ਉਹਨਾਂ ਦੇ ਪੋਲੀਟੀਕਲ ਕਰੀਅਰ ਦਾ ਵੀ ਤਕਾਜ਼ਾ ਹੈਗਾ। ਪਰ ਮੋਦੀ ਸਾਹਿਬ ਅਤੇ ਸ਼ਾਹ ਸਾਹਿਬ ਜਾਂ ਨੱਡਾ ਸਾਹਿਬ, ਬਾਲ ਸਾਹਿਬ ਦੀ ਇਹ ਗੱਲ ਸੁਣ ਕੇ ਜਾਂ ਤੁਹਾਡੇ ਧਿਆਨ ਵਿੱਚ ਹੈ ਗੱਲ ਜਾਂ ਨਹੀਂ, ਤੁਸੀਂ ਸੋਚਦੇ ਵੀ ਚਲੋ ਉਹਨਾਂ ਨੇ ਤੁਰਦੇ ਫਿਰਦੇ ਰੈਲੀ 'ਚ ਕਹਿ ਤੀ ਜਾਂ ਬਿਆਨ ਦੇ ਤਾਂ ਮੀਡੀਆ ਸੁਣਨੇ ਗੱਲ? ਨਹੀਂ ਨਹੀਂ KP ਜੀ, ਦੇਖੋ ਬਜ਼ੁਰਗ ਦੇ ਪੈਰਾਂ ਨੂੰ ਹੱਥ ਲਾਉਣਾ ਇਹ ਸਾਡੀ ਸੰਸਕ੍ਰਿਤੀ ਦਾ ਬੁਲਾਵਾ ਹੈ ਔਰ ਅਸੀਂ ਸਨਮਾਨ ਕਰਦੇ ਨੇ, ਔਰ ਬਾਦਲ ਸਾਹਿਬ ਇੱਕ ਬਹੁਤ ਸੁਲਝੇ ਹੋਏ ਨੇਤਾ ਨੇ ਔਰ ਉਹਨਾਂ ਦਾ ਦੁੱਖ ਜਿਹਦੇ ਮੈਂ ਹੁਣ ਉਹਨਾਂ ਦੀ ਬਾਈਟ ਸੁਣ ਰਿਹਾ ਸੀ। ਦੇਖੋ ਇੰਨੇ ਪੁਰਾਣੇ ਸੀਜ਼ਨਡ ਪੋਲੀਟੀਸ਼ੀਅਨ ਨੇ ਉਹਨਾਂ ਦੇ ਦੁੱਖ ਜੋ ਦੇਖ ਚੁੱਕੇ, ਉਹਨਾਂ ਆਪਣੀ ਜ਼ਿੰਦਗੀ ਵਿੱਚ ਇੰਨੇ ਇੰਨੇ ਬੜੇ ਐਕਸੀਡੈਂਟ, ਉਹਨਾਂ ਨੇ 1947 ਦਾ ਬਟਵਾਰਾ ਦੇਖਿਆ, ਉਹਨਾਂ ਨੇ ਇੰਨੇ 1984 ਦਾ ਜਿਹੜਾ ਨਸਲਕੁਸ਼ੀ ਦੇਖੀ ਔਰ ਇਹ ਜਿਹੜਾ ਦਿੱਲੀ ਵਿੱਚ ਹੋਇਆ ਹੈ, ਦੇਖੋ ਜੋ ਬੜਾ ਮੰਦਭਾਗਾ ਹੋਇਆ ਉੱਥੇ ਔਰ ਉਹਨਾਂ ਨੇ, ਤੁਸੀਂ ਜੋ ਹੁਣੇ ਦਾਰਣੀ ਸਾਹਿਬ ਨੂੰ ਕਹਿ ਰਹੇ ਸੀ ਕਿ ਜੀ ਸਰਕਾਰ ਨੂੰ ਉਹਨਾਂ ਨੇ ਬਲੇਮ ਕੀਤਾ, ਉਹਨਾਂ ਨੇ ਬਲੇਮ ਨਹੀਂ ਕੀਤਾ, ਉਹਨਾਂ ਨੇ ਇੱਕ ਅਡਵਾਈਸ ਦਿੱਤੀ ਨਹੀਂ ਕਿ ਜਿਹੜਾ ਇੱਦਾਂ ਦੇ ਤੁਸੀਂ ਬਾਲ ਸਾਹਿਬ ਦੇ ਇਸ ਬਿਆਨ ਨੂੰ ਖਾਰਜ ਕਰਦੇ ਹਾਂ ਕਿ ਇੱਥੇ ਨਾ ਸੈਕੂਲਰਿਜ਼ਮ ਹੈ ਨਾ ਸੋਸ਼ਲਿਜ਼ਮ ਹੈ? ਨਹੀਂ ਦੇਖੀ ਖਾਰਜ ਕਰਦੇ ਹੋ ਨਾ, ਖਾਰੀ ਦਾ ਮਤਲਬ ਤੁਸੀਂ ਬਲੇਮ ਜਾਂ ਤੁਸੀਂ ਉਹਨਾਂ ਦੇ ਬਲੇਮ ਨਹੀਂ, ਜਾਂ ਤੁਸੀਂ ਉਹਨਾਂ ਦੇ ਬਿਆਨ ਨੂੰ ਸਮਝਦੇ ਪਏ ਹੋ? ਨਹੀਂ, ਕੀ ਸਮਝਦੇ ਉਹਨਾਂ ਬਿਆਨ ਨੂੰ ਕੀ ਸਮਝਦੇ? ਮੈਂ ਇਹ ਕਹਿਣਾ ਚਾਹੁੰਦਾ ਉਹਨਾਂ ਦਾ ਬਿਆਨ ਹੈ ਕਿ ਉਹਨਾਂ ਨੇ ਇਹ ਕਿਹਾ ਹੈ ਕਿ ਦੇਸ਼ ਦੀ ਉੱਨਤੀ ਵਾਸਤੇ ਭਾਈਚਾਰਾ ਰਹਿਣਾ ਹੀ ਚਾਹੀਦਾ, ਔਰ ਉਹਨੇ ਗ੍ਰੰਥ ਸਾਹਿਬ ਦਾ ਵੀ ਜ਼ਿਕਰ ਕੀਤਾ ਨੇ ਔਰ ਅਸੀਂ ਸਾਰੇ ਹੀ ਕਹਿੰਦੇ ਨੇ ਬਾਦਲ ਸਾਹਿਬ ਦੀ ਨਾਲ ਸਭ ਸਹਿਮਤ ਨੇ ਕਿ ਸਾਰੇ ਜਿਹੜੇ ਧਰਮ ਨੇ ਇੱਥੇ ਸ਼ਾਂਤੀ ਦਰ ਨਾਲ ਰਹੇ। ਅੱਜ ਬੜਾ ਬਚ ਬਚਾ ਕੇ ਚੱਲੋਗੇ ਤੁਸੀਂ, ਮੈਂ ਸਮਝ ਸਕਦਾ ਹਾਂ। ਤੁਸੀਂ ਇੱਕ ਲਾਈਨ ਤੇ ਖੜੇ ਹੋ ਹਰਸਿਮਤ ਅਸੀਫਾ ਦੇ ਵਿੱਚ, ਬਾਲ ਸਾਹਿਬ ਨੇ ਇੰਨੀ ਗੱਲ ਕਹਿਤੀ, ਇਸ ਤੋਂ ਅੱਗੇ ਵੀ ਕਦੇ ਵੱਧ ਨਹੀਂ KP ਜੀ? ਦੇਖੋ ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਵੀ ਜਿਹੜੀ ਬਾਦਲ ਸਾਹਿਬ ਨੇ ਗੱਲ ਕਹੀ ਹੈ ਉਹ ਬਿਲਕੁਲ ਉਹਨਾਂ ਨੇ ਸੱਚੀ ਗੱਲ ਕਹੀ ਹੈ, ਠੀਕ ਹੈ। ਔਰ ਇਹਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਥਰੂ ਤੁਹਾਡੇ ਆਡੀਅੰਸ ਨੂੰ ਇਹ ਦੱਸਣਾ ਚਾਹੁੰਦਾ ਹਾਂ, ਜਿਹੜੀ 84 ਦੀ ਵੀ ਘਟਨਾ ਹੋਈ ਸੀਗੀ ਬਹੁਤ ਦੁਖਨੇਹੀ ਸੀਗੀ, 2002 ਵੀ ਬਹੁਤ ਸੀਗਾ, ਲਾਈਕਵਾਈਜ਼ਲੀ ਇਹ ਵੀ ਬਹੁਤ ਮਤਲਬ ਅਨਫੋਰਚੁਨੇਟ ਇੰਸੀਡੈਂਟ ਹੋਇਆ ਕਿਸੇ ਵੀ ਕਮਿਊਨਿਟੀ ਦਾ ਅੱਜ ਦੇ ਸਮੇਂ ਦੇ ਵਿੱਚ। ਆਪਾਂ ਇੱਕ ਡੈਮੋਕ੍ਰੇਟਿਕ ਸੈਟਅਪ 'ਚ ਰਹਿੰਦੇ ਹਾਂ, ਜੇ ਕੋਈ ਵੀ ਮਿਨੋਰਿਟੀ, ਠੀਕ ਹੈ, ਜੇ ਅਨਸਿਕਿਓਰ ਫੀਲ ਕਰੇ, ਸਭ ਤੋਂ ਵੱਡੀ ਗੱਲ ਕੀ ਹੈ ਇੱਥੇ, ਸਭ ਤੋਂ ਜ਼ਿਆਦਾ ਅਨਸਿਕਿਓਰ ਕੌਣ ਕਿਹਨੂੰ ਫੀਲ ਕਰਾ ਰਿਹਾ? ਮਜੋਰਿਟੀ ਨੂੰ, ਜਿਹੜੀ ਮੌਜੂਦਾ ਸੈਂਟਰ ਸਰਕਾਰ ਆ ਉਹ ਮਜੋਰਿਟੀ ਨੂੰ ਇਨਸਿਕਿਓਰ ਕਰ ਰਹੀ ਹੈ। ਇਹ ਸਰ ਬਣਾ ਕੇ ਦਾ ਹਾਲਾਤ ਤੁਸੀਂ ਦਿੱਤੇ ਨਾ, ਅਸੀਂ ਕੀ ਬਣਾ ਕੇ ਹਾਲਾਤ, ਅਸੀਂ ਕਿਵੇਂ ਦਿੱਤੇ, ਦੱਸੋ ਮੈਨੂੰ ਕਿਵੇਂ ਦਿੱਤੇ ਜੀ? ਦੁਨੀਆਂ ਦਾ ਸਭ ਤੋਂ ਵੱਡਾ ਜਿਹੜਾ ਨਸਲਕੁਸ਼ੀ ਹੋਈ ਹੈ ਤੁਹਾਡੇ ਵੇਲੇ ਹੋਈ ਹੈ। ਮੇਰੀ ਗੱਲ ਸੁਣੋ ਜੀ, ਅਸੀਂ ਕਿਵੇਂ ਬਣਾ ਕੇ ਦਿੱਤੇ? ਤੁਹਾਡੀ ਲਾਈਨ ਲੰਬੀ ਕਰਦੀ ਪਈ ਆ ਹੁਣ, ਜਿਹੜੀਆਂ ਪਾਰਟੀ ਤੁਹਾਡੀ ਲਾਈਨ ਲੰਬੀਆਂ ਕਰਦੀਆਂ ਪਈਆਂ। KP ਜੀ ਦੇਖੋ ਮੇਰੀ ਗੱਲ ਸੁਣੋ, ਸਾਡੀ ਲਾਈਨ ਕੋਈ ਨਹੀਂ ਲੰਬੀ ਕਰਦੇ ਪਏ ਆ, ਉਸ ਤੋਂ ਬਾਅਦ ਤੁਸੀਂ ਦੇਖੋ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਵੀ 1984 ਦਾ ਕੱਟ, ਤੁਹਾਨੂੰ 1984 ਦਾ ਕੱਟ ਅਫਸੋਸ ਆ, 2002 ਦੇ 2002 ਦੀ ਗੱਲ ਤਸੱਲੀ ਆ ਜਿੰਦੀ ਗੱਲ ਕਰਨੀ ਸੀ। ਨੋ KP ਜੀ, ਆਈ ਸਟਾਰਟਡ ਵਿਦ ਮਾਈ ਸਟੇਟਮੈਂਟ ਵਿਦ 84, ਮੈਂ ਕਿਹਾ ਵੀ 84 ਚ ਜਿਹੜਾ ਹੋਇਆ ਆ ਮੈਂ ਉਸੇ ਨਾਲ ਸਟੇਟਮੈਂਟ ਆਪਦੀ ਸਟਾਰਟ ਕੀਤੀ ਆ, ਇਹ ਇਹਦੇ ਚ ਕੋਈ ਮੈਂ ਉਦੋਂ ਕੱਟ ਗਿਣਤੀ ਸੁਰੱਖਿਅਤ ਸੀ, ਉਦੋਂ ਕੱਟ ਗਿਣਤੀ ਸੁਰੱਖਿਅਤ ਸੀ। KP ਜੀ ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਕੱਟ ਗਿਣਤੀ ਦੇ ਵਿੱਚ ਸਿੱਖ, ਬੋਧੀ, ਮੁਸਲਿਮ ਭਾਈਚਾਰਾ, ਠੀਕ
सुरक्षित सी ताइयों इन्ने लंबे रोश चल गए क्योंकि किसी ने सोचा नहीं सगा भी यहोजे मतलब प्यार भले माहौल च इदा द इंसीडेंट हो जूगा पर अज तुसी वेखो इन्हों के लीडर हुण कल अमित शाह जी उत्थे बंगाल गए उत्थे भी नारे लग रहे हैं हेट स्पीच ठीक है जी ए ए ए देश का माहौल की करना चाह रहा इन्हों के एक डीसीपी के सामने एक बंदा थ्रैट कर रहा है डीसीपी उन्हें सपोर्ट कर रहा है कपिल मिश्रा कोर्ट कपिल मिश्रा ठीक है उन्हें उत्थे थ्रैट किया वाई वॉजेंट ही अरैसटिड प्रिकॉशनरी बिल्कुल ठीक कह रहे हो मैं तुहाडा स्टैंड करदा पर जो सोशल मीडिया दौर हों तो मीडिया इस तरीके एक्टिव हों तो चीज़ा भी बाहर आ जाएँ उदो की कुछ होया उदो सोशल मीडिया से यहोजी वीडियोज़ नहीं आई जिन्हें पता लगता कि उदो किन्ने भड़काया जी मेरी गल सुनो मैं इस चीज़ तो मेरी गल सुनो मैं खुद सिख है मैं इस चीज़ तो मुकरदा नहीं गा जे मेरी पार्टी ने किया बहुत गलत किया और जे मेरी पार्टी दी किधर मन्ना पैना सुना रहे सो तो अनुभव मन्ना पैना सो तो अनुभव मन्ना पैना ओन बढ़कर वास्ते ओदे लई मेरे पार्टी प्रेसिडेंट की लड़ाई करने ना मेरे पार्टी प्रेसिडेंट ते स्टेट दे कान में तो एक्सपर्ट ने मैं मेरे मेरे पार्टी प्रेसिडेंट ते भारत दे मुख्यमंत्री डॉक्टर मनमोहन सिंह ने माफी भी मांगी है भी जे कांग्रेस दा कंट्रोल है हां जी प्रधानमंत्री ने इना आंगू नहीं मनोरिटी का मसला है मनोरिटी रिप्रजेंट करने वाली पार्टियां का मसला भी है इसनों इस तरीके समझना भी लाजमी है इस तरीके समझना भी लाजमी है जिहड़ियां घट गिनतियां नुमाइंदा पार्टियां आपदे आप नूं कहिंदियां कि उन्हां दी होंद नूं खतरा तां नहीं पैदा हो गया इसनों इस तरीके भी समझना जरूरी है बादल नूं कहिड़ी फिक्र ब्रेक तो वापस आके फिर पुछूंगा जरूर सवाल असीं पुछ रहे बादल दे पैरी हथ रोण वाले मोदी घट गिनती दे मसले ते बादल दे किन्ने नाल प्रसो मनजीत सिंह तुहानूं की समझ आ रहा घट गिनतियां दा मसला जां घट गिनतियां दा जड़ा मौजूदा दौर हैगा उसका मसला हैगा जां सीए दा मसला हैगा जां घट गिनतियां दी नुमाइंदा पार्टियां जिहड़ियां उन्हां दा मसला हैगा कि उन्हां दी होंद नूं सट वजन जा रही है देखो जो बादल साहब की तकलीफ है वह ही नितिश कुमार की तकलीफ है एड्डी हासोहीणी गल है कि बीजेपी तो बगैर दूजिया पार्टिया के नाल असैम्बली नितिश कुमार ने यह पास करता कि असी जी एन पी आर आसी लागू करा पर 2010 वाली बीजेपी वाली नहीं लागू करा तो ये भी गल कहती कि जोड़ा एन आर सी है जिद रजिस्टर बनना है सिटीजनशिप का वो असी लागू नहीं करा और फिर नाल बेशर्मी के जी टेंशन है मैं वो गल कर रहा यह कहता कि असी एन डी ए च रहेंगे और 2/3 मेजोरिटी लैके अगलिया चोणा 2021 लड़ा यही बस टेंशन इन्हों की भी हैगी जी अकाली दल बीजेपी का 9 मार्च का रिश्ता वेद नागरिकता सोध बिल सूल बन के दर्द कर रहा कि हुण भजिए तो किधर नूं भजिए इस करके पब्लिक का इन्ना प्रैशर है इन्नी ज़्यादा नहीं पब्लिक का प्रैशर है प्रसो मनजीत सिंह मैं अपने दर्शकों की गल मानता साढ़े दर्शक कहते जो पब्लिक का प्रैशर हैगा तो फिर बादल साहब पार्टी चो सपोर्ट ही नहीं मिलती पी पार्टी का कोई होर लीडर इस बयान बारे इस बयान का जिक्र तक नहीं करता पे इतने धारनी साहब नहीं बोल पारे खोल के अगली बार साफ पहला भी कहता घवा लिया मतलब लिया लियो के पर हूं भी ठोक के कहे पर जे नहीं कहे जो पहली हालत है वो भी ज्यादा अगे अगे की हो जूगी क्यों लोग उत्थे जे सिखा ने जिस ढंग उस सारे इस किस्म के जो दंगे हुए ज कुछ भी कहो जो मतलब दंगे ही कहोगे तुसी दोही पासियों बंदे ते उंज मरे ही उत्थे उस करके उहदे विच जो सिखां दा अहम भूमिका और जो उन्हां दा दुबारा 84 वाला सारा कुछ याद आया लोगों को कि साढ़े नाल की होया सी ते हुण असीं किवें बचाव दा करना गुरुद्वारे खोले 6 मैंबरी कमेटी हरप्रीत सिंह ने बनाई के जाके उन्हां दी करो कोई भी मदद जो भी है उन्हां दा पुछ पड़ताल करो कोई किसे दा इंजन ये सारे दी लाइन विच ही हैगा कि जिहड़ा प्रकाश सिंह बादल बोले आ नीतीश कुमार दा जिक्र करदे पे हो दिल्ली दे विच इह तां अलग हो गए सीए दे मुद्दे ते जो इन्हां ने किया मैं उन्हां दी गल कर रहा सीए दे मुद्दे असल मुद्दा कुछ होर सीगा जेडी उत्थे नाल लड़दा पिया सीगा यही तो गल कहिंदा ना उन्हां दी टेंशन देखो किहो जी हैगी आ कदी ते ओह कदे सपोर्ट कर रहे आ कदी ओह कहिंदे सीए चुप आओ कहते अजे नहीं असं बारे गल करा क्योंकि वोटा लंघी मतलब मतलब तो यही मैं कह रहा ना उन्हें आप जो नितिश का बयान है हूँ कि बारे जब लोगों ने सवाल किया जर्नलिस्टा ने उन्हें कहा नहीं ये बारे बाद गल करा यद मतलब है कि इन्हों सत्ता तो प्यारी होर कोई चीज़ नहीं लेंदे लोगों के नाते आ इतने भी धर्म प्यारा सिखी प्यारी सब कुछ हैगा पर भी प्यारी है सत्ता सत्ता प्यारी है कि पार्टी नहीं प्यारी ठीक ठीक है ठीक है तारनी साहब तुहानू सत्ता का फिक्र है देश की फिक्र है नहीं भाईचारा सांझ की फिक्र है नहीं सिर्फ तुसीं दिखावा करदे हो नहीं नहीं बिल्कुल गलत गल है सरदार मनजीत सिंह होनी तो देखो इन्हां दी जिहड़ी अपनी सोच हैगी है मैं उहदे बारे कोई किंतु परंतु नहीं करदा
देखो बादल साहब ने जिहड़ी उन्हां दे मन दे विच आई जो उन्होंने देश का हाल देखा दिल्ली का हाल देखा उस दे मुताबक जो उन्होंने बड़े क्लीयर शब्दों दे विच कहा कि हिंदुस्तान दे विच सैकुलरिज़म सोशलिज़म ते डेमोक्रेसी ये तिन्ने चीज़ां जिहड़ियां हैगियां गैब हो रही हैगियां और उसकी गल भी उन्होंने इस करके की कि शाइन बाग दे विच उहदे विच जिम्मेवार चाहे आप पार्टी होवे चाहे बीजेपी होवे जो जो उत्थे होया शाहीन बाग दे विच उहदे विच कौन कौन जिम्मेवार हैगे आ ये सारा कुछ देखते हुए उन्होंने अपनी चिंता जरूर व्यक्त की और बिल्कुल सही चिंता कुछ नहीं होया जाफराबाद मौजपुर की गल चलो सारियां वो कारण तो रीजन तो उही है ना करिए तारी साहब मेरा सवाल यह है कि जो चीज़ा प्रकाश सिंह बादल नूं देखदियां पईआं सुखबीर सिंह बादल नूं नहीं देखदियां पईआं मैं हरसिमरत कौर बादल जिक्र ही नहीं करता पिया मैं पार्टी प्रधान का जिक्र करता पिया देखो जो ਤੁਸੀਂ ਕਹਾਉਣਾ ਚਾਹੁੰਦੇ ਆ ਮੈਂ ਕਹਾਉਣਾ ਨਹੀਂ ਚਾਹੁੰਦਾ ਸਰ ਤਾਰੀ ਸਾਹਿਬ ਤੁਸੀਂ ਆਪਣੀ ਲਾਈਨ ਕਲੀਅਰ ਰੱਖੋ ਨਾ ਨਹੀਂ ਨਹੀਂ ਲੋਕ ਕਹਿੰਦੇ ਪਏ ਤੁਸੀਂ ਬਾਦਲ ਸਾਹਿਬ ਨੂੰ ਉਦੋਂ ਖੜਾ ਕਰ ਦਿੰਦੇ ਹੋ ਜੋ ਤੁਹਾਨੂੰ ਪਤਾ ਵੀ ਹੁਣ ਕੁਰਸੀ ਖਤਰੇ 'ਚ ਆ ਉਹ ਤੁਸੀਂ ਕਹਿੰਦੇ ਪੰਥ ਖਤਰੇ 'ਚ ਆ ਬਿਲਕੁਲ ਨਹੀਂ ਬਿਲਕੁਲ ਨਹੀਂ ਦੇਖੋ ਕਈ ਵਾਰ ਇਹ ਹੁੰਦਾ ਕਿ ਸਟੇਟਮੈਂਟ ਇੱਕ ਜਣਾ ਪਹਿਲਾਂ ਜਿਹੜਾ ਸਟੇਜ ਦੇ ਉੱਤੇ ਸਾਰੇ ਬੈਠੇ ਹੈਗੇ ਆ ਸਾਰੇ ਜ਼ਿੰਮੇਵਾਰ ਹੈਗੇ ਆ ਉਹਦੇ ਲਈ ਇਹ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਉਸੇ ਚੀਜ਼ ਦੀ ਰੈਪੀਟੀਸ਼ਨ ਜਿਹੜੀ ਹੈਗੀ ਆ ਸੁਖਬੀਰ ਸਿੰਘ ਬਾਦਲ ਕਰਨ ਉਸ ਤੋਂ ਬਾਅਦ ਮਲੂਕਾ ਸਾਹਿਬ ਕਰਨ ਉਸ ਤੋਂ ਬਾਅਦ ਬਾਕੀ ਦੇ ਸਾਰੇ ਕਰਨ ਰੈਪੀਟੀਸ਼ਨ ਹੀ ਹੁੰਦੀ ਆ ਉਹਨਾਂ ਨੇ ਜੋ ਪਾਰਟੀ ਦੇ ਸਾਡੇ ਸਰਪ੍ਰਸਤ ਨੇ ਕਿਹਾ ਉਹ ਸਾਡੀ ਲਾਈਨ ਹੈਗੀ ਆ ਔਰ ਉਹ ਸਿੱਖਾਂ ਦਾ ਜਿਹੜਾ ਹੈਗਾ ਉਹ ਸਿੱਖਾਂ ਦਾ ਦਰਦ ਹੈਗਾ ਸਰਵਾਰੀ ਸਾਹਿਬ ਇਹ ਸਿੱਖਾਂ ਦਾ ਦਰਦ ਹੈ ਘੱਟ ਗਿਣਤੀਆਂ ਦਾ ਦਰਦ ਹੈ ਬੀਜੇਪੀ ਨੂੰ ਸਮਝ ਨਹੀਂ ਆ ਰਹੀ ਨਹੀਂ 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 ਬਿਲਕੁਲ ਮੈਂ ਹੁਣੇ ਬੜਾ ਮੈਨੂੰ ਦੁੱਖ ਲੱਗਿਆ ਕਿ ਹੁਣ ਧਾਰਨੀ ਸਾਹਿਬ ਦੇਖੋ ਸਾਡੇ ਨਾਲ ਪਾਰਟੀ ਚਲਾ ਸਰਕਾਰ ਵੀ ਚਲਾਈ ਹਨ ਇਹ ਕਹਿੰਦੇ ਕਿ ਸ਼ਾਹੀਨ ਬਾਗ ਵਿੱਚ ਕਿ ਆਮ ਪਾਰਟੀ ਦੀ ਬੀਜੇਪੀ ਹੋ ਸਕਦੀ ਮੈਂ ਇਹਨਾਂ ਨੂੰ ਕੱਲ੍ਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਅੱਜ ਜੋ ਸ਼ਾਹੀਨ ਬਾਗ ਦਾ ਜਿਹੜਾ ਮਾਹੌਲ ਵਿਗਾੜਨ ਵਾਸਤੇ ਕਾਂਗਰਸ ਉਹ ਰਾਮਲੀਲਾ ਗਰਾਊਂਡ ਭੁੱਲੋ ਮਤ ਜਿੱਥੇ ਸੋਨੀਆ ਗਾਂਧੀ ਕਹਿੰਦੀ ਹੈ ਆਰ ਪਾਰ ਦੀ ਲੜਾਈ ਹੋਊਗੀ ਜਿੱਥੇ ਦਿਗਵਿਜੈ ਉਹ ਛੋਟੇ ਛੋਟੇ ਬੱਚਿਆਂ ਨਾਲ ਮਾਈਪ ਲਗਾ ਕੇ ਕਹਿੰਦਾ ਆਜ਼ਾਦੀ ਮੰਗੋ ਆਜ਼ਾਦੀ ਮੰਗੋ ਪੰਜ ਦੋ ਦੋ ਸਾਲ ਚਾਰ ਚਾਰ ਸਾਲ ਦੇ ਬੱਚਿਆਂ ਨੂੰ ਉਹ ਪ੍ਰਧਾਨ ਮੰਤਰੀ ਨੂੰ ਮੈਂ ਮਾਰ ਦਿਆਂਗਾ ਹੋਮ ਮਿਨਿਸਟਰ ਨੂੰ ਬੀਜੇਪੀ ਸੋਨਾਰੇ ਸਾਹਿਬ ਆਪਾਂ ਨੂੰ ਇੱਕ ਮਿੰਟ ਲੱਗਦਾ ਮੁੱਦੇ ਨੂੰ ਭੜਕਾਉਣਾ ਮੇਰਾ ਸਵਾਲ ਤਾਂ ਲੈ ਲਓ ਮੇਰਾ ਸਵਾਲ ਤਾਂ ਲੈ ਲਓ ਮੈਂ ਸਵਾਲ ਐਨਡੀਏ ਦੇ ਭਾਈਵਾਲਾਂ ਦਾ ਕਰਦਾ ਪਿਆ ਐਨਡੀਏ ਦੇ ਵਿਰੋਧੀਆਂ ਦਾ ਨਹੀਂ ਕਰਦਾ ਪਿਆ ਤੁਸੀਂ ਭਾਈਵਾਲ ਨੂੰ ਤਾਂ ਪਹਿਲਾਂ ਸ਼ਾਂਤ ਕਰ ਲਓ ਸਭ ਤੋਂ ਤੁਹਾਡੇ ਪੁਰਾਣੇ ਭਾਈਵਾਲ ਆ ਬਿਲਕੁਲ ਬਿਲਕੁਲ ਸਾਡੇ ਉਹਨਾਂ ਕੋਲੇ ਸੀਟਾਂ ਉਹਨਾਂ ਕੋਲੇ ਮੈਂਬਰ ਪਾਰਲੀਮੈਂਟ 'ਚ ਦੋ ਹੀ ਹੈ ਪਰ ਸਭ ਤੋਂ ਪੁਰਾਣੇ ਭਾਈਵਾਲ ਆ ਤੇ ਮਿਨੋਰਟੀ ਤੁਹਾਨੂੰ ਲੋੜ ਹੈਗੀ ਇਸ ਵਕਤ ਨਾ ਨਾ ਮਿਨੋਰਟੀ ਸਾਡੇ ਨਾਲ ਹੈ ਮੈਂ ਉਹ ਡਿਬੇਟ ਨਹੀਂ ਕਰ ਰਿਹਾ ਤੁਹਾਡਾ ਗੱਡ ਜੋ ਟੁੱਟਣ ਵਾਲਾ ਮੈਂ ਡਿਬੇਟ ਨਹੀਂ ਕਰ ਰਿਹਾ ਔਰ ਭਾਈਵਾਲ ਦੀ ਗੱਲ ਕਰੋ ਜਦੋਂ ਸੀਏ ਦੀ ਗੱਲ ਕਰ ਰਹੇ ਹੋ ਤਾਂ ਸਾਡੇ ਪਾਰਲੀਮੈਂਟ ਵੀ ਸਾਡੇ ਨਾਲ ਹੀ ਹੈ ਸਾਡੇ ਨਾਲ ਖੜੇ ਨੇ ਹਰ ਵਕਤ ਸਾਡੇ ਭਾਈਵਾਲ ਸਾਡੇ ਦੂਰ ਨਹੀਂ ਨੇ ਬਟ ਜਿਹੜਾ ਬਾਦਲ ਸਾਹਿਬ ਦਾ ਦੁੱਖ ਜਿਹੜਾ ਹੈ ਜੋ ਹੋਇਆ ਜਿੱਦਾਂ ਦੇ ਭੜਕਾਏ ਗਏ ਚੀਜ਼ਾਂ ਉਹ ਕਿ ਭੁੱਲ ਜਾਓਗੇ ਤੁਸੀਂ ਅਮਰ ਖਾਲਿਦ ਦੀ ਗੱਲ ਉਹਦੇ ਘਰ ਦੇ ਪਾਸ ਸੀ ਤੁਸੀਂ ਪੈਟਰੋਲ ਦੇ ਬੰਬ ਮਿਲ ਰਹੇ ਨੇ ਕਿ ਇਹ ਕੀ ਕਰੋ ਇਹ ਚੀਜ਼ਾਂ ਨੇ ਬਾਦਲ ਸਾਹਿਬ ਨੂੰ ਦੁੱਖ ਬਾਦਲ ਸਾਹਿਬ ਨੂੰ ਦੁੱਖ ਕਿੰਦਾ ਹੋਇਆ ਦਿੱਲੀ ਦੇ ਜੋ ਹਾਲਾਤ ਹੋਏ ਨੇ ਬੀਜੇਪੀ ਦੀ ਵਜ੍ਹਾ ਕਰਕੇ ਦੁੱਖ ਤਾਂ ਨਹੀਂ ਹੋਇਆ ਨਾ ਬੀਜੇਪੀ ਨੇ ਉਹਨੂੰ ਬਲੇਮ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਤਾਰੀਫ ਕੀਤੀ ਬੀਜੇਪੀ ਦੀ ਦੇਖਿਓ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਚਾਹੇ ਸੈਂਟਰ 'ਚ ਹੋ ਚਾਹੇ ਉਹ ਸਟੇਟ ਵਿੱਚ ਹੋ ਉਹਦੀ ਜ਼ਿੰਮੇਵਾਰੀ ਹੈ ਇਦਾਂ ਦੀ ਚੀਜ਼ ਅਵਾਇਡ ਕਰਨੀ ਚਾਹੀਦੀ ਹੈ ਬਿਲਕੁਲ ਬਿਲਕੁਲ ਇਹੀ ਕਿ ਬਾਦਲ ਸਾਹਿਬ ਤੁਹਾਡੇ ਖਿਲਾਫ ਬੋਲੇ ਇਹਨਾਂ ਦੇ ਖਿਲਾਫ ਨਹੀਂ ਬੋਲੇ ਕੇਪੀ ਜੀ ਗੱਲ ਹੈ ਮੇਰਾ ਆਹ ਮੈਂ ਕੀ ਕੀਤਾ ਜੀ ਕੰਨ ਫੜਿਆ ਨਾ ਜੇ ਮੈਂ ਕਹਿ ਦਵਾਂ ਮੈਂ ਕੰਨ ਫੜ ਰਿਹਾ ਤਾਂ ਵੀ ਮੈਂ ਕੰਨ ਫੜ ਰਿਹਾ ਜੇ ਮੈਂ ਬਿਨਾਂ ਬੋਲੇ ਕੰਨ ਫੜ ਲਿਆ ਤਾਂ ਵੀ ਮੈਂ ਕੰਨ ਫੜ ਲਿਆ ਗੱਲ ਇਹ ਹੈ ਇਹਨਾਂ ਦੀ ਫਿਤਰਤ ਹੈ ਹੁਣ ਇਹਨਾਂ ਨੇ ਗੱਲ ਕਰਤੀ ਆਰ ਪਾਰ ਦੀ ਮੈਂ ਉਦਣ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਸ਼ੀਸ਼ਾ ਦਿਖਾਇਆ ਸੀਗਾ ਸੋਨੀਆ ਗਾਂਧੀ ਨੇ ਉਦਣ ਕਿਹਾ ਸੀ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਆਰ ਪਾਰ ਦੀ ਲੜਾਈ ਹੈ ਠੀਕ ਹੈ ਤੁਸੀਂ ਦੇਸ਼ ਨੂੰ ਗੁੰਮਰਾਹ ਕਰਨਾ ਛੱਡ ਦਿਓ ਠੀਕ ਹੈ ਇਹ ਇੰਨਾ ਜ਼ਿਆਦਾ ਤੁਹਾਡਾ ਝੂਠ ਨਹੀਂ ਚੱਲਣਾ ਹੈਗਾ ਦੂਜੀ ਗੱਲ ਬਿਲਕੁਲ ਤੁਸੀਂ ਇੱਕ ਗੱਲ ਦੱਸੋ ਜਿਹੜਾ ਸਾਡਾ ਸੰਵਿਧਾਨ ਹੈ ਉਹ ਸਾਨੂੰ ਇਕੁਐਲਿਟੀ ਠੀਕ ਹੈ ਕੋਈ ਦਾ ਮੌਕਾ ਦੇ ਰਿਹਾ ਹੈ ਤੁਸੀਂ ਕਿਸੇ ਨੂੰ ਕਿਵੇਂ ਕੋਈ ਡਿਨਾਈ ਕਰ ਰਹੇ ਹੋ ਦੂਜੀ ਗੱਲ ਜੇ ਤੁਹਾਨੂੰ 37% ਲੋਕਾਂ ਨੇ ਵੋਟ ਦਿੱਤਾ ਵੋਟ ਦਿੱਤੀ ਹੈ ਅਤੇ ਕਈ ਪਰਸੈਂਟ ਨੇ ਤੁਹਾਨੂੰ ਵੋਟ ਨਹੀਂ ਵੀ ਦਿੱਤੀ ਤੁਸੀਂ ਸਾਰਿਆਂ ਨੂੰ ਸਰਕਾਰ ਦਾ ਕੰਮ ਕੀ ਹੁੰਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਠੀਕ ਹੈ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ ਫਿਰ ਮੈਂ ਤੁਹਾਨੂੰ ਉਦਣ ਸਵਾਲ ਪੁੱਛਿਆ ਤੁਸੀਂ CAA Act ਪੜ੍ਹਿਆ ਤੁਸੀਂ ਕਿਹਾ ਜੀ ਮੈਂ ਬਣਾਇਆ ਫਿਰ ਤੁਹਾਨੂੰ ਇਹ ਪਤਾ ਨਹੀਂ ਵਿੱਚ ਵੀ ਉਹਦੇ 'ਚ ਕਿਤੇ ਵੀ ਉਹਦੇ 'ਚ ਹਿਊਮਨ ਰਾਈਟ ਵਾਇਓਲੇਸ਼ਨ ਦਾ ਜਾਂ ਕਿਸੇ ਦਾ ਕੋਈ ਜ਼ਿਕਰ ਨਹੀਂ ਹੈਗਾ ਠੀਕ ਹੈ ਜੀ ਇਹ ਨਹੀਂ ਜੀ ਨਹੀਂ ਤੁਸੀਂ ਤੁਸੀਂ ਉੱਥੇ ਹੀ ਲਿਆ ਰਹੇ ਹੋ CA ਦੇ ਕਰਕੇ CA ਨਹੀਂ ਜਲਾ ਰਹੇ ਨੇ ਤੁਸੀਂ ਜਿਹੜੀ ਦਿੱਲੀ ਵਾਲੀ ਗੱਲ ਕੀਤੀ ਮੈਨੂੰ ਇੱਕ ਹੋਰ ਛੋੜਾ ਠੀਕ ਹੈ ਮੈਂ ਉਹਦੇ ਕੰਟੈਕਸਟ 'ਚ ਕਹਿ ਰਿਹਾ ਇੱਕ ਹੋਰ ਛੋੜਾ ਨਹੀਂ ਕੇਪੀ ਜੀ ਇਹਨਾਂ ਦੀ ਫਿਤਰਤ ਕੀ ਹੈ ਹੁਣ ਦੇਖੋ ਕੱਲ ਨੂੰ ਦੱਸਿਆ ਕੀ ਥਿਉਰੀ ਹੋਣੀ ਹੈ ਇਹਨਾਂ ਨੇ ਆਪਦੇ ਬੰਦਿਆਂ ਨੂੰ ਬਚਾਉਣ ਲਈ ਕਹਿ ਦੇਣਾ ਹੈ ਪਾਕਿਸਤਾਨ ਸਪਾਂਸਰ ਸੀ ਦਿਗਵਿਜੇ ਤੁਹਾਡਾ ਹੈ ਦਿਗਵਿਜੇ ਤੁਹਾਡਾ ਹੈ ਨਹੀਂ ਹੈ ਸਵਾਲ ਕੁਰਸੀ ਠੀਕ ਠੀਕ ਹੈ ਦੇ ਵਿਲ ਨਾਓ ਡਰੈਗ ਪਾਕਿਸਤਾਨ ਗੁਰਮਿਤ ਮੰਗੜ ਬਾਦਲ ਸਾਹਿਬ ਦੇ ਬਿਆਨ ਦਾ ਵੈਲਕਮ ਕਰਦੇ ਤੁਸੀਂ
देखो जी एनीबॉडी मेरी गल सुनो सरवाजी साहब, एनीबॉडी हु स्पीक्स फॉर ह्यूमैनिटी, ठीक है, बादल साहब ने झूठ की किया। मैं पहला भी कहा जे उन्होंने 84 दा जिक्र किया, जिन्ना उन्होंने दुख होंदा उन्ना मैनू भी दुख होंदा। कांग्रेस वेलकम कर दी है मिस्टर बादल दा, मैं उन्हां दी वेलकम, मैं देखो जी मैं कौन उन्ना वेलकम करने वाला, पर जड़ी उन्हां दी स्टेटमेंट उन्होंने कही है ना, सच्ची स्टेटमेंट है बिल्कुल। चलो एक छोटा ब्रेक लवांगे, ब्रेक तो बाद वापस आवांगे, ठीक है, ब्रेक बाद वापस आवांगे। प्रोफेसर मनजीत सिंह को एक सवाल लेना जरूर है, डेमोक्रेसी दो लैवल से है, एक पार्लीमेंट की चोणा दूजा स्टेट इलेक्शन, यदा मतलब की है बादल साहब कहना कि चाहते? प्रोफेसर मनजीत सिंह को वापस आ रहे हैं, बड़ा सवाल पूछने बादल के पैरी हथलाने वाले मोदी घट गिनती मसले के बादल के किन्ने नाल। प्रोफेसर मनजीत सिंह, प्रकाश सिंह बादल द्वारा ने कहा अमीर अमीर हों जा रहा, गरीब गरीब हों जा रहा, डेमोक्रेसी दो लैवल से तो है, एक पार्लीमेंट की चोणा दूजा स्टेट इलेक्शन का मतलब है कि है अमीर अमीर वाले सुना दियो, गरीब गरीब वाले सुना दियो, पहले डेमोक्रेसी समझा दो। देखो तिने गल् जगिया ने कही कि ये सैकुलरिज्म सोशलिज्म ते जिहड़ी डेमोक्रेसी, ये तीन गल्लां कहीं उन्होंने, हुण उन्होंने तिना गल्लां दे नाल उन्होंने कहता कि इत्थे सैकुलरिज्म खतरे दा, इहदा मतलब तुसीं भी देखो जिन्ना उन्होंने शब्द नहीं वरते क्योंकि वरत नहीं सकते क्योंकि भाईवाल आ हरसिमरत अंदर बैठी हुई थे मिनिस्ट्री दे, पर उन्होंने कहता कि देश इस वेले हिंदू राष्ट्र बन जा रहा, सैकुलरिज्म खतरे का इसका मतलब की, इतने सैकुलरिज्म नहीं का मतलब की है कि कोई हिंदू राष्ट्र बन जा रहा जिद करके ਬਰਸ ਮਜੀਤ ਸਿੰਘ ਜੋ ਇੰਟਰਪ੍ਰੀਟ ਕੀਤਾ ਸੀ ਮੈਂ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਕਿਉਂ ਨਹੀਂ ਨਹੀਂ ਸੈਕੂਲਰਿਜ਼ਮ ਦਾ ਮਤਲਬ ਕੀ ਹੈ ਸਰ ਉਹ ਸਮਝਾ ਦਿਓ ਨਾ ਮੈਨੂੰ ਧਰਮ ਨਿਰਪੱਖਤਾ ਇੱਕ ਮਿੰਟ ਪਲੀਜ਼ ਤੁਸੀਂ ਦੱਸੋ ਨਾ ਦੇਖੋ ਜਿੱਥੇ ਧਰਮ ਨਿਰਪੱਖਤਾ ਹੋਵੇ ਧਰਮ ਨਿਰਪੱਖਤਾ ਨਹੀਂ ਹੈ ਕਿਤੇ ਇੱਥੇ ਦੇਸ਼ ਵਿੱਚ ਧਰਮ ਨਿਰਪੱਖਤਾ ਨਹੀਂ ਹੈ ਹਾਂ ਕਿਤੇ ਨਾ ਕਿਤੇ ਖਤਰੇ 'ਚ ਪਈ ਵੀ ਹੈ ਬਿਲਕੁਲ ਠੀਕ ਹੈ ਹਿੰਦੂ ਹਿੰਦੂ ਰਾਸ਼ਟਰ ਵਾਲੀ ਗੱਲ ਜਿਹੜੋ ਇਹਨਾਂ ਕਹਿ ਰਹੇ ਹਿੰਦੂ ਰਾਸ਼ਟਰ ਵਾਲੀ ਤਾਂ ਇਹਨਾਂ ਦੇ ਸ਼ਬਦ ਆਪਣੇ ਸ਼ਬਦ ਬੋਲੋ ਬੋਲੋ ਪਲੀਜ਼ ਹਾਂ ਨਹੀਂ ਜੇ ਸੈਕੂਲਰਿਜ਼ਮ ਨਹੀਂ ਹੈ ਤੇ ਉਹਦਾ ਮਤਲਬ ਕੀ ਹੈ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਨਹੀਂ ਚੱਲ ਰਿਹਾ ਹੈ ਤੇ ਕਿਉਂਕਿ ਸਾਡੇ ਕਨਸਟੀਟਿਊਸ਼ਨ ਦੇ ਕਨਸਟੀਟਿਊਸ਼ਨ ਐਕਸਟਰਾ ਕਨਸਟੀਟਿਊਸ਼ਨਲ ਕੋਈ ਨਾ ਕੋਈ ਨਾਰੇ ਲੱਗ ਰਹੇ ਆ ਮੈਂ ਜੇ ਇਹਨਾਂ ਨੇ ਨਹੀਂ ਕਹਿਣਾ ਜੇ ਉਹਨਾਂ ਦਾ ਇਹ ਕਨਕਲੂਜਨ ਨਹੀਂ ਕੱਢਣਾ ਤੇ ਮੈਂ ਕੱਢ ਦਿੰਦਾ ਪੀਸ ਮਾਰਚ ਦਿੱਲੀ ਦੇ ਵਿੱਚ ਚੱਲ ਰਿਹਾ ਕਪਿਲ ਮਿਸ਼ਰਾ ਉਹਨੂੰ ਲੀਡ ਕਰ ਰਿਹਾ ਤੇ ਗੋਲੀ ਮਾਰੋ ਦੇ ਨਾਰੇ ਲੱਗ ਰਹੇ ਆ ਆਪਣਾ ਅਮਿਤ ਸ਼ਾਹ ਦੇ ਉੱਥੇ ਜੇ ਇਸਲਾਮੀਆ ਯੂਨੀਵਰਸਿਟੀ ਦੇ ਵਿੱਚ ਲੱਗ ਰਿਹਾ ਉਹਨੂੰ ਵੀ ਬੋਲ ਦੋ ਨਾ ਨਾਰੇ ਸੁਣ ਲਓ ਹੁਣ ਸੁਣ ਲਓ ਤੁਹਾਡੇ ਸੰਡੇ ਨੂੰ ਅਮਿਤ ਸ਼ਾਹ ਕਲਕੱਤੇ ਰੈਲੀ ਕਰ ਰਿਹਾ ਜਲੂਸ ਦੇ ਵਿੱਚ ਗੋਲੀ ਮਾਰੋ ਦੇ ਨਾਰੇ ਲੱਗ ਰਹੇ ਆ ਕੀ ਇਹ ਦੇਸ਼ ਦੇ ਵਿੱਚ ਜਿਹੜੀ ਗੱਲ ਬਾਦਲ ਸਾਹਿਬ ਨੇ ਕਹੀ ਹੈ ਕਿ ਇੱਥੇ ਲੋਕ ਡਰੇ ਹੋਏ ਆ ਅਸ਼ਾਂਤੀ ਅਸ਼ਾਂਤੀ ਆ ਬੇ ਅਸ਼ਾਂਤੀ ਦੇ ਵਿੱਚ ਕਿਵੇਂ ਨਾ ਦੇ ਡੈਮੋਕ੍ਰੇਸੀ ਚੱਲੂਗੀ ਨਾ ਵਿਕਾਸ ਹੋਊਗਾ ਤੁਸੀਂ ਇਸ ਤਰ੍ਹਾਂ ਲੋਕਾਂ ਦੇ ਵਿੱਚ ਭੈਰ ਰੱਖੋਗੇ ਘੱਟ ਗਿਣਤੀਆਂ 'ਚ ਭੈਰ ਰੱਖੋਗੇ ਉਹਨਾਂ ਨੇ ਸਾਫ਼ ਸਾਫ਼ ਸ਼ਬਦਾਂ 'ਚ ਕਹਿਤਾ ਜਿਹੜੀ ਗੱਲ ਅਸੀਂ 2 ਸਾਲ ਪਹਿਲਾਂ ਤੋਂ ਕਹਿ ਰਹੇ ਸੀਗੇ ਉਹਨਾਂ ਨੇ ਹੁਣ ਕਹੀ ਹੈ ਚੰਗਾ ਹੋਇਆ ਦੇਰ ਆਏ ਦਰੁਸਤ ਆਏ ਇਸ ਕਰਕੇ ਉਹਨਾਂ ਦੇ ਸ਼ਬਦਾਂ ਨੂੰ ਤੁਸੀਂ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਬਾਦਲ ਸਾਹਿਬ ਦਾ ਕਿੰਤੂ ਪਰੰਤੂ ਇਹ ਕਰਨਾ ਇਸ ਗੱਲ ਦੀ ਮੇਰਾ ਖਿਆਲ ਹੈ ਕਿ ਜੋ ਦੇਸ਼ ਦੀ ਆਉਣ ਵਾਲੇ ਭਵਿੱਖ ਦੀ ਜਿਹੜੀ ਰਾਜਨੀਤੀ ਆ ਉਹਨਾਂ ਨੇ ਕਲੀਅਰ ਇੰਡੀਕੇਸ਼ਨ ਦੇ ਦਿੱਤੀ ਆ ਕਿ ਠੀਕ ਪਾਸੇ ਨਹੀਂ ਜਾ ਰਹੀ ਨਹੀਂ ਮੈਂ ਸਵਾਲ ਡੈਮੋਕ੍ਰੇਸੀ ਦੀ ਗਰੀਬ ਦੀ ਬਿਲਕੁਲ ਗੱਲ ਠੀਕ ਹੈਗੀ ਆ ਕਿ ਜੇ ਉਹਨਾਂ ਨੇ ਇਸ ਗੱਲ ਦਾ ਵੀ ਕਹਿਤਾ ਕਿ ਸੋਸ਼ਲਿਜ਼ਮ ਉਹਨਾਂ ਨੂੰ ਆਪਣੇ ਭਾਸ਼ਾ 'ਚ ਕਿਹਾ ਆ ਕਿ ਸੋਸ਼ਲਿਜ਼ਮ ਕਾਹਦਾ ਆ ਜੇ ਇੰਨੇ ਪਰਸੈਂਟ ਜਿਹੜਾ ਆ 1% ਲੋਕ ਸਾਰੇ ਦੇਸ਼ ਦੀ ਇਕਨੋਮੀ ਦੇ ਉੱਤੇ ਕਬਜ਼ਾ ਕਰੀ ਬੈਠਣਗੇ ਜੱਫਾ ਮਾਰੀ ਬੈਠੇ ਆ ਅਤੇ ਇੱਥੇ ਕੋਈ ਸੋਸ਼ਲਿਜ਼ਮ ਨਹੀਂ ਹੈ ਕਹਿਣ ਦਾ ਮਤਲਬ ਉਹਨਾਂ ਦਾ ਹੈ ਕਿ ਕਾਂਸਟੀਟਿਊਸ਼ਨ ਦੇ ਰਾਖੇ ਕਾਂਸਟੀਟਿਊਸ਼ਨ ਦੇ ਪ੍ਰੀਐਂਬਲ ਦੇ ਰਾਖੇ ਨਹੀਂ ਉਸ ਨੂੰ ਧਿਆਨ ਦੇ ਰਹੇ ਔਰ ਜਿਹੜੇ ਉਹ ਦੂਜੇ ਪਾਸੇ ਦੇਸ਼ ਨੂੰ ਲਿਜਾ ਰਹੇ ਆ ਜਿਹਦੇ ਵਿੱਚ ਘੱਟ ਗਿਣਤੀ ਆ ਸਾਨੂੰ ਖੇਤ ਮਹਿਸੂਸ ਕਰ ਰਹੀਆਂ ਸਾਫ਼ ਸ਼ਬਦਾਂ 'ਚ ਕਿਹਾ ਡੈਮੋਕ੍ਰੇਸੀ 2 ਲੈਵਲ 'ਤੇ ਉਹਦਾ ਜਵਾਬ ਨਹੀਂ ਦਿੱਤਾ ਉਹਦਾ ਉਹੀ ਹੈ ਕਿ ਦੋਵੇਂ ਲੈਵਲ 'ਤੇ ਭਾਵੇਂ ਉੱਥੇ ਦਿੱਲੀ ਦੀ ਸਰਕਾਰ ਸੀ ਭਾਵੇਂ ਸੈਂਟਰ ਦੀ ਸਰਕਾਰ ਸੀ ਦੋਵੇਂ ਮਿਲ ਕੇ ਹੀ ਇਸ ਗੱਲ ਦੀਆਂ ਇਸ ਗੱਲ ਦਾ ਜਿਹੜਾ ਹੁਣ ਸਾਰੇ ਦੰਗੇ ਹੋਏ ਉਹਦਾ ਕੰਟੈਕਸਟ ਹੈਗਾ ਆ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਉਹ ਸ਼ਾਂਤ ਉਹਨਾਂ ਨੂੰ ਰੱਖਣ ਲਈ ਲਾਅ ਐਂਡ ਆਰਡਰ ਰੱਖਣ ਲਈ ਬਿਲਕੁਲ ਫੇਲ ਹੋਏ ਆ ਇਹ ਉਹਨਾਂ ਦਾ ਮਤਲਬ ਹੈ ਗੁਰਮਨੀਤ ਮਾਂਗਟ ਹਾਂਜੀ ਜਿਹੜਾ ਅਮੀਰ ਅਮੀਰ ਵਾਲਾ ਸਵਾਲ ਹੈ ਤੇ ਗਰੀਬ ਗਰੀਬ ਵਾਲਾ ਉਸ ਨੂੰ ਕਾਂਗਰਸ ਕਿਵੇਂ ਐਡਰੈਸ ਕਰੂਗੀ ਤੁਸੀਂ ਤਾਂ ਹਮੇਸ਼ਾ ਕਹਿੰਦੇ ਬਾਦਲ ਪਰ ਅਮੀਰ ਹੋ ਗਿਆ ਤੇ ਬਾਦਲ ਸਾਹਿਬ ਨੇ ਤਾਂ ਸਟੇਟਮੈਂਟ ਹੈ ਕਿ ਇੱਥੇ ਨਾ ਸੈਕੂਲਰਿਜ਼ਮ ਨਾ ਸੋਸ਼ਲਿਜ਼ਮ ਅਮੀਰ ਅਮੀਰ ਹੁੰਦਾ ਜਾ ਰਿਹਾ ਯਾਨੀ ਕਿ ਉਹਨਾਂ ਨੇ ਬੇਸਿਕਲੀ ਆਰਥਿਕ ਸਾਵੇਂਪਨ ਦੀ ਗੱਲ ਕੀਤੀ ਹੈ ਜਿਹੜਾ ਪਾੜਾ ਉਹ ਵੱਧਦਾ ਜਾ ਰਿਹਾ ਉਹਦੇ 'ਤੇ ਫਿਕਰ ਜਤਾਈ ਕੇਪੀ ਜੀ ਦੇਖੋ ਜਿੱਦਾਂ ਕਿ ਸਾਰੇ ਪੈਨਲਿਸਟ ਇਸ ਗੱਲ 'ਤੇ ਤੁਸੀਂ ਵੀ ਮੰਨਦੇ ਹੋ ਵੀ ਬਾਦਲ ਸਾਹਿਬ ਬੜੇ ਸੀਜ਼ਨ ਪੋਲੀਟੀਸ਼ੀਅਨ ਹੈ ਉਹਨਾਂ ਨੇ ਇੱਕ ਆਪਦੀ ਇੱਕ ਉਮਰ ਪੋਲੀਟਿਕਸ 'ਚ ਦੇਖ ਲਈ ਉਹਨਾਂ ਨੇ ਦੇਸ਼ ਦੇ ਉਦੋਂ ਵੀ ਹਾਲਾਤ ਵੇਖੇ ਜਦੋਂ ਦੇਸ਼ ਦਾ ਬਹੁਤ ਮੰਦਾ ਹਾਲ ਸੀਗਾ ਜਦੋਂ ਆਜ਼ਾਦੀ ਤੋਂ ਬਾਅਦ ਉਹਨਾਂ ਨੇ ਦੇਸ਼ ਗਰੋਹ ਹੁੰਦਾ ਵੇਖਿਆ ਔਰ ਉਹਨਾਂ ਨੇ ਪਿਛਲੇ 4-5 ਸਾਲਾਂ ਦੇ ਵਿੱਚ ਜਿਹੜੀ ਸਾਡੀ ਸੈਂਟਰ ਦੀ ਪੋਲਿਸੀ ਹੈ ਜਿਵੇਂ ਇਕਨੋਮੀ ਨੂੰ ਲੈ ਕੇ ਹੈਗੀ ਹੈ ਉਹ ਵੇਖੀ ਹੈ ਔਰ ਇਹਦੇ ਜਿਹੜੀ ਸਾਡੀ ਅੱਜ ਦੀ ਇਕਨੋਮਿਕ ਕੰਡੀਸ਼ਨ ਹੈ ਇਹਦੇ ਬਾਰੇ ਕਿਸੇ ਤੋਂ ਕੁਛ ਲੁਕਿਆ ਨਹੀਂ ਹੈਗਾ ਹੁਣ ਇਸ਼ੂ ਕੀ ਹੈ ਵੀ ਬੀਜੇਪੀ ਕੀ ਕਰ ਰਹੀ ਹੈ ਵੀ ਜਿਹੜੇ ਮੇਜਰ ਕੋਰ ਇਸ਼ੂਜ਼ ਨੇ ਉਹਨਾਂ ਤੋਂ ਧਿਆਨ ਡਿਵਰਟ ਕਰਨ ਨੂੰ ਇੱਧਰ ਉੱਧਰ ਦੇ ਇੱਦਾਂ ਦੇ ਸੰਪਰਦਾਇਕ ਬਿਆਨਬਾਜ਼ੀ ਦੇ ਰਹੇ ਹੈ ਤਾਂ ਕਿ ਸਾਰੇ ਚੈਨਲ ਮੇਨ ਇਸ਼ੂਜ਼ 'ਤੇ ਨਾ ਗੱਲ ਕਰਨ ਇੱਦਾਂ ਦੇ ਜੀ ਅੱਜ ਉਹਨੇ ਆਹ ਕਹਿ ਬਾਦਲ ਸਾਹਿਬ ਨੇ ਮੇਨ ਇਸ਼ੂ ਦਿੱਤਾ ਮੀਡੀਆ ਨੂੰ
ਬਾਦਲ ਸਾਹਿਬ ਨੇ ਸੀ ਹੀ ਇਜ਼ ਅ ਪੋਲੀਟੀਸ਼ੀਅਨ ਠੀਕ ਹੈ ਉਹਨਾਂ ਨੇ ਆਪ ਤੁਹਾਨੂੰ ਇਹਦੇ ਵਿੱਚ ਪੋਲੀਟਿਕਸ ਨਜ਼ਰ ਆਉਂਦੀ ਹੈ ਜਾਂ ਸੰਜੀਦਗੀ ਨਜ਼ਰ ਆਉਂਦੀ ਹੈ ਦੇਖੋ ਕੇਪੀ ਜੀ ਮੈਂ ਮੇਰੀ ਇਸ ਦੇ ਲਈ ਓਪਨਿੰਗ ਰਿਮਾਰਕ ਕੀ ਆ ਨਹੀਂ ਤੁਸੀਂ ਵੈਲਕਮ ਕਰਨ ਲੱਗੇ ਵੀ ਡਰ ਲੱਗਦਾ ਨਹੀਂ ਨਹੀਂ ਕੇਪੀ ਜੀ ਵੈਲਕਮ ਨਹੀਂ ਹੀ ਹੈ ਮੈਂ ਦੇਖੋ ਜੀ ਉਹਨਾਂ ਨੇ ਆਪਦਾ ਸੱਚੀ ਗੱਲ ਰੱਖੀ ਹੈ ਔਰ ਮੈਂ ਕਿਹਾ ਐਨੀ ਬੜੀ ਹੂ ਪੁੱਟਸ ਜਿਹਨੇ ਸੱਚੀ ਗੱਲ ਕਹਿੰਦਾ ਭਾਵੇਂ ਬੀਜੇਪੀ ਦੀ ਇੱਕ ਮੈਂਬਰ ਪਾਰਲੀਮੈਂਟ ਖਰੇ ਐਮ ਐਲ ਏ ਨੇ ਬੰਗਾਲ ਤੋਂ ਰਿਜ਼ਾਈਨ ਕਰਤਾ ਦਿੱਲੀ ਉਹਨੂੰ ਲੈ ਕੇ ਠੀਕ ਹੈ ਆਈ ਆਈ ਰਿਸਪੈਕਟ ਹਰ ਆਲਸੋ ਠੀਕ ਹੈ ਉਹਨੂੰ ਉਹਨੂੰ ਵੀ ਲੱਗਿਆ ਸਰ ਇੱਕ ਮਿੰਟ ਆਈ ਡੋਂਟ ਮੈਂ ਹਾਂ ਠੀਕ ਹੈ ਜੀ ਕਿਉਂਕਿ ਉਹਨੂੰ ਵੀ ਲੱਗਿਆ ਨਾ ਉਹਨੂੰ ਸਰ ਮੈਂ ਤੁਹਾਨੂੰ ਕੰਸਟੀਟਿਊਸ਼ਨ ਨੂੰ ਕੌਣ ਫਾੜ ਰਿਹਾ ਹੈ ਉਹ ਬਾਦਲ ਸਾਹਿਬ ਨੇ ਤੁਹਾਨੂੰ ਦਿਖਾਤਾ ਸ਼ੀਸ਼ਾ ਦੇਖੋ ਸਰਵਾਰੀਆ ਸਾਹਿਬ ਨੂੰ ਬੜੀ ਆਦਤ ਹੈ ਜਦੋਂ ਇਹਨਾਂ ਤੇ ਗੋਲ ਹੋਣ ਲੱਗਦਾ ਲੋਕਾਂ ਨੂੰ ਹੱਲ ਚਾਹੀਦਾ ਦੇਸੀ ਜਨਤਾ ਨੂੰ ਹੱਲ ਚਾਹੀਦਾ ਗੋਲ ਨਹੀਂ ਚਾਹੀਦਾ ਉਹੀ ਮੈਂ ਦੱਸ ਰਿਹਾ ਵੀ ਮੈਂ ਸਿਰਫ ਇਹ ਕਹਿਣਾ ਚਾਹ ਰਿਹਾ ਕਿ ਜਿਹੜੀ ਬਾਦਲ ਸਾਹਿਬ ਨੇ ਤਿੰਨ ਗੱਲਾਂ ਆਖੀਆਂ ਉਹ ਤਿੰਨੋਂ ਚੀਜ਼ਾਂ ਬਹੁਤ ਸੀਰੀਅਸ ਇਸ਼ੂਜ਼ ਆਖੀਆਂ ਨੇ ਉਹੀ ਤਿੰਨ ਚੀਜ਼ਾਂ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਹੋਰ ਮੁਲਕਾਂ ਦੇ ਸੰਵਿਧਾਨ ਨਾਲੋਂ ਠੀਕ ਠੀਕ ਸਰ ਠੀਕ ਠੀਕ ਹੈ ਮੰਗਰ ਸਰ ਧਾਰਨੀ ਸਾਹਿਬ ਬਾਦਲ ਸਾਹਿਬ ਨੇ ਸੱਚੀ ਗੱਲ ਕਹੀ ਹੈ ਕਾਂਗਰਸ ਇਹ ਗੱਲ ਮੰਨਣ ਨੂੰ ਤਿਆਰ ਹੋ ਗਈ ਹੈ ਅਕਾਲੀ ਦਲ ਮੰਨਦਾ ਨਹੀਂ ਪਿਆ ਨਹੀਂ ਕਾਂਗਰਸ ਦੇ ਜਿਹੜੇ ਸਪੋਕਸਮੈਨ ਹੈਗੇ ਆ ਉਹਨਾਂ ਨੇ ਇਹ ਗੱਲ ਬਾਰੇ ਬਿਲਕੁਲ ਸਰ ਸੱਚੀ ਸਟੇਟਮੈਂਟ ਉਹਨਾਂ ਨੇ ਸ਼ਬਦ ਬੋਲਿਆ ਹੁਣ ਤੁਸੀਂ ਉਹਨਾਂ ਸ਼ਬਦ ਹੀ ਤੁਸੀਂ ਡਰਾਫਟ ਕਰੋਗੇ ਮੈਂ ਦੱਸਦਾ ਉਹਨਾਂ ਨੇ ਨਾਲ ਇੱਕ ਗੱਲ ਇਹ ਵੀ ਕਹਿਤੀ ਹੈ ਕਿ ਮੈਂ ਸਰਦਾਰ ਹਾਂ ਇਸ ਕਰਕੇ ਕਿਉਂਕਿ ਜਿੰਨਾ ਦੁੱਖ ਚਾਹੇ ਉਹ ਜਿੰਨਾ ਮਰਜ਼ੀ ਕਾਂਗਰਸ ਦਾ ਉਹ ਕਰੀ ਜਾਣ ਪਾਠ ਪੜ੍ਹੀ ਜਾਣ ਜਿਹੜਾ 1984 ਦਾ ਵਾਕਿਆਤ ਹੈਗਾ ਉਹਨੂੰ ਕਦੇ ਜਿਹੜਾ ਹੈਗਾ ਇਹ ਝੁਟਲਾ ਨਹੀਂ ਸਕਦੇ ਬੇਸ਼ੱਕ ਉਹ ਖਸਿਆਨੀ ਬਿੱਲੀ ਬਿਲਕੁਲ ਠੀਕ ਹੈ ਤੁਹਾਡੀ ਗੱਲ ਬਿਲਕੁਲ ਠੀਕ ਹੈ ਦੂਜੀ ਗੱਲ ਬਿਲਕੁਲ ਠੀਕ ਹੈ ਤੁਹਾਡੀ 2002 ਤੇ ਕੀ ਸਟੇਟਮੈਂਟ ਹੈ ਨਹੀਂ ਦੇਖੋ ਗਲਤ ਹੀ ਹੈ ਕਲੀਅਰ ਹੋ ਜਾਵੇ ਇੱਕ ਮਿੰਟ ਸਨਵਾਰੇ ਸਾਹਿਬ ਤੁਸੀਂ ਸੁਣੋ ਤੁਸੀਂ ਕਿਉਂ ਨਾ ਲੱਗਦੇ ਦੇਖੋ ਮੇਰਾ ਕੋਈ ਰੋਲ ਨਹੀਂ ਹੈਗਾ 2002 ਤੇ ਅਕਾਲੀ ਦਲ ਦੀ ਕੀ ਸਟੇਟਮੈਂਟ ਹੈ ਮੈਂ ਇਹ ਕਹਿਣਾ ਜਿਹੜਾ ਮੈਟਰ ਸਬ ਜੁਡਾਈਸ ਹੈਗਾ ਉਹਦੇ ਤੇ ਮੇਰੇ ਆਪਣੇ ਕੋਈ ਪਰਸਨਲ ਕਮੈਂਟ ਨਹੀਂ 1984 ਸਬ ਜੁਡਾਈਸ ਹੈ ਕੋਈ ਡਾਊਟ ਨੀ ਹੈਗਾ ਠੀਕ ਹੈ ਪਰ ਉਹਦੇ ਤੇ ਮੈਂ ਕਿੰਤੂ ਕਰਾਂ ਕਿ ਕਿਹਨੇ ਕਰਿਆ ਕਿਹਨੇ ਕਰਾਇਆ ਮੈਂ ਨੀ ਇਸ ਉਹਦੇ ਤੇ ਪੈਂਦਾ ਹੈਗਾ 1984 ਕਾਂਗਰਸ ਨੇ ਕਰਾਇਆ ਬਿਲਕੁਲ ਤੁਹਾਡੇ ਸਾਹਮਣੇ 2002 ਗੁਜਰਾਤ ਕਿਹਨੇ ਕਰਾਇਆ ਪ੍ਰੂਵਡ ਹੈ ਉਹ ਤਾਂ ਸਰ 2002 ਗੁਜਰਾਤ ਕਿਹਨੇ ਕਰਾਇਆ ਦੇਖੋ ਇਹ ਜਿਹੜਾ ਲੱਗ ਰਿਹਾ ਤੁਹਾਨੂੰ ਪਤਾ ਹੀ ਹੈਗਾ ਕਿ ਬੀਜੇਪੀ ਦੇ ਉੱਤੇ ਉਹ ਲੱਗ ਰਿਹਾ ਇੱਕ ਛੋਟਾ ਜਿਹਾ ਬ੍ਰੇਕ ਲਾਉਂਗਾ ਹੋਰ ਇੱਕ ਛੋਟਾ ਮੈਂ ਲੈ ਲਵਾਂ ਬ੍ਰੇਕ ਕਿ ਨਹੀਂ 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 ਇੱਕ ਸੈਕਿੰਡ ਜੀ ਹਾਂ ਜਿਹੜਾ ਸ਼ੀਸ਼ਾ ਦਿਖਾਉਣ ਵਾਲੀ ਗੱਲ ਕਰਦੇ ਆ ਦੇਖੋ ਮੈਂ ਇਹਨਾਂ ਦੀ ਗੱਲ ਕਰਦਾ ਹੈਗਾ ਸ਼ੀਸ਼ਾ ਇਹਨਾਂ ਨੂੰ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਵੀ ਦਿਖਾਤਾ ਸ਼ੀਸ਼ਾ ਜਿਹੜਾ ਇਹ ਦਿਖਾਉਣ ਦੀ ਕੋਸ਼ਿਸ਼ ਪੰਜਾਬ ਦੇ ਵਿੱਚ ਕਰ ਰਹੇ ਆ ਉਹ ਵੀ ਲੋਕ ਦੇਖ ਰਹੇ ਹੈਗੇ ਆ ਤੀਜੀ ਗੱਲ ਜਿਹੜੀ ਇਹਨਾਂ ਨੇ ਗੱਲ ਕੀਤੀ ਨਾ ਦੇਖੋ ਮੈਂ ਅੱਗੇ ਵੀ ਜੇ ਮੈਂ ਕਹਿੰਦਾ ਨਾ ਫਿਰ ਇਹ ਖਿੱਚਦੇ ਹੈਗੇ ਆ ਕਿ ਇਹ ਕਿਤੇ ਨਾ ਕਿਤੇ ਲੈਫਟਿਸਟ ਹੈਗੇ ਆ ਜਦੋਂ ਜਾਮੀਆਂ ਜਾਂ ਬਿਲਕੁਲ ਲੈਫਟਿਸਟ ਦੇਸ਼ ਦੇ ਵਾਸੀ ਨਹੀਂ ਬਿਲਕੁਲ ਹੈਗੇ ਆ ਜਦੋਂ ਜਾਮੀਆਂ ਔਰ ਸਲਾਮੀਆਂ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਵੱਜਦੇ ਹੋ ਉਹ ਵੀ ਜਿਹੜੀ ਹੈਗੀ ਆ ਲੈਫਟਿਸਟ ਸੋਸ਼ਲਿਜ਼ਮ ਲੈਫਟਿਸਟ ਸੈਕੂਲਰਿਜ਼ਮ ਤੇ ਅਗੇਂਸਟ ਹੈਗੀ ਆ ਤਾਰੇ ਸਾਹਿਬ ਲੈਫਟਿਸਟ ਦੇਸ਼ਧਰੋਹੀ ਆ ਨਹੀਂ ਨਹੀਂ ਬਿਲਕੁਲ ਨਹੀਂ ਉੱਥੇ ਹੋਇਆ ਸਾਰਾ ਕੁਝ ਕਰਿਆ ਇਹਨਾਂ ਨੇ ਇੱਕ ਮਿੰਟ ਲਾ ਸਾਰੇ ਸਪੋਰਟ ਕੀਤੀ ਉਹਦੀ ਸਰ ਜੇ ਤੁਸੀਂ ਇਹਨਾਂ ਸਪੋਰਟ ਕੀਤੀ ਇੱਕ ਮਿੰਟ ਪਲੀਜ਼ ਤੁਸੀਂ ਸਪੋਰਟ ਕੀਤੀ ਸਾਰੇ ਜੇਐਨਯੂ ਦੇ ਵਿੱਚ ਇੱਕ ਮਿੰਟ ਪਲੀਜ਼ ਪ੍ਰਸਮਜੀਤ ਸਿੰਘ ਜੇ ਤੁਸੀਂ ਲੈਫਟਿਸਟ ਵਾਲਾ ਸ਼ਬਦ ਵਿੱਚ ਲੈ ਕੇ ਆ ਰਹੇ ਹੋ ਮਤਲਬ ਪ੍ਰਕਾਸ਼ ਸਿੰਘ ਬਾਲ ਦੀ ਜਿਹੜੀ ਸੰਜੀਦਗੀ ਵਾਲਾ ਬਿਆਨ ਸੀਗਾ ਅਕਾਲੀ ਦਲ ਉਸਨੂੰ ਵੱਡੋ ਖਾਰਜ ਕਰ ਰਿਹਾ ਬਿਲਕੁਲ ਨਹੀਂ ਕਰਦਾ ਉਹਨਾਂ ਨੇ ਸਾਰੇ ਵਰਗਾਂ ਨੂੰ ਵਿੱਚ ਰੱਖ ਕੇ ਗੱਲ ਕਹੀ ਹੈ ਇਹਦਾ ਮਤਲਬ ਇਹੀ ਹੋਇਆ ਨਾ ਅਕਾਲੀ ਮੈਂ ਇਹ ਕਹਿ ਰਿਹਾ ਕਿ ਜੇ ਪ੍ਰੋਫੈਸਰ ਮਨਜੀਤ ਸਿੰਘ ਸੋਹਿਰਦਤਾ ਨਾਲ ਗੱਲ ਕਰ ਰਹੇ ਆ ਤਾਂ ਉਸ ਨੂੰ ਵੀ ਇਹ ਜਿਹੜਾ ਹੈਗਾ ਕਹਿਣ ਕਿ ਜਦੋਂ ਜੇਐਨਯੂ ਦੇ ਵਿੱਚ ਨਾਰੇ ਵੱਜੇ ਪਾਕਿਸਤਾਨ ਜਿੰਦਾਬਾਦ ਦੇ ਉਸ ਨੂੰ ਵੀ ਕਹਿਣ ਉਹ ਵੀ ਜਿਹੜਾ ਹੈਗਾ ਸੈਕੂਲਰਿਜ਼ਮ ਦੇ ਅਗੇਂਸਟ ਹੈ ਬੋਲੋਗੇ ਕਿਸ ਤਰ੍ਹਾਂ ਇੱਕ ਮਿੰਟ ਇਹ ਦੇਸ਼ ਦਾ ਤੁਸੀਂ ਮੈਨੂੰ ਵਹਾਦਿਆ ਤੁਸੀਂ ਹੈਰਾਨੀ ਦੀ ਗੱਲ ਆ ਪਹਿਲੀ ਗੱਲ ਇਹ ਕਿ ਕੌਣ ਲਾ ਰਿਹਾ ਕਿਉਂ ਲਾ ਰਿਹਾ ਮੈਂ ਉਹਦਾ ਜ਼ਿੰਮੇਵਾਰ ਨਹੀਂ ਹੈ ਪਰ ਨਾਰੇ ਲਾਉਣਾ ਕੋਈ ਸਡੀਸ਼ਨ ਚਾਰਜ ਨਹੀਂ ਆ ਕੁੜੀ ਤੋਂ ਫੜ ਕੇ ਤੁਸੀਂ ਸੋਮੀਆਂ ਨੂੰ ਅੰਦਰ ਕਰ ਦਿੱਤਾ ਆ ਇਹ ਬਿਲਕੁਲ ਗਲਤ ਹੈ ਤੁਸੀਂ ਤਾਂ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਨੀਆਂ ਚਾਹੁੰਦੇ ਆ
ਕੋਈ ਵੀ ਨਾਰਾ ਕੋਈ ਵੀ ਲਾਵੇ ਸੁਪਰੀਮ ਕੋਰਟ ਦੇ ਆਰਡਰ ਇੱਕ ਮਿੰਟ ਕੀ ਇੱਕ ਮਿੰਟ ਸਮਰਜੀਤ ਸਿੰਘ ਮਾਨਪੁਰ ਪਾਸ ਡਿਸ਼ਨ ਨਾਰਾ ਕੇ ਅੰਦਰ ਕਰਦੀ ਸੀ ਰੋਜ਼ ਲਾਉਂਦਾ ਉਦੋਂ ਤੁਸੀਂ ਬੋਲੇ ਨਹੀਂ ਰੋਜ਼ ਲਾਉਂਦਾ ਉਹ ਨਾਰੇ ਬਿਲਕੁਲ ਲਾਉਂਦਾ ਬਿਲਕੁਲ ਲਾਉਂਦਾ ਉਹਦੇ ਤੇ ਕਿੰਨੇ ਸਟੇਸ਼ਨ ਤੇ ਕੇਸ ਚੱਲੇ ਫਿਰ ਹੁਣ ਕਿੰਨੇ ਕੇਸ ਚੱਲੇ ਉਹਦੇ ਤੇ ਉਦੋਂ ਤੁਸੀਂ ਬੋਲੇ ਨਾ ਕੁਝ ਵੀ ਕੇਸਾਂ ਤੋਂ ਬਾਅਦ ਹੀ ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਕਿ ਨਾਰੇ ਲਾਉਣਾ ਕੋਈ ਸਟੇਸ਼ਨ ਦਾ ਕੰਮ ਨਹੀਂ ਹੈ ਇੱਕ ਸਵਾਲ ਦਾ ਜਵਾਬ ਦਿਓ ਤਾਰੇ ਸਾਹਿਬ ਇੱਕ ਸਵਾਲ ਜਵਾਬ ਦਿਓ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਦੇ ਨਾਰੇ ਲਾਉਣੇ ਕੀ ਸਟੇਸ਼ਨ ਚਾਰਜਸ ਹੋ ਸਕਦੇ ਨਹੀਂ ਨਹੀਂ ਅਸੀਂ ਸਰ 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 ਜਵਾਬ ਸਰ ਜਵਾਬ ਦਿਓ ਤਾਰੇ ਸਾਹਿਬ ਤੁਸੀਂ ਸਵਾਲ ਖੜਾ ਕੀਤਾ ਹੈ ਹਿੰਦੂ ਰਾਸ਼ਟਰ ਦੇ ਨਾਰੇ ਲਾਉਣਾ ਇਹ ਆਰਐਸਐਸ ਇਹਨਾਂ ਦੀ ਅਲੱਗ ਵਿੰਗ ਹੈਗਾ ਅਲੱਗ ਵਿੰਗ ਕੋਈ ਗੱਲ ਕਰ ਜਹੇਦਰ ਸਾਹਿਬ ਨੇ ਕਿਹਾ ਸੀ ਆਰਐਸਐਸ ਨੂੰ ਬੈਨ ਕਰ ਦਿਓ ਜਹੇਦਰ ਸਾਹਿਬ ਦੇ ਬਿਆਨ ਨਾਲ ਸਹਿਮਤ ਨਹੀਂ ਤੁਸੀਂ ਬਿਲਕੁਲ ਸਹਿਮਤ ਹੈ ਕਿ ਕੇਪੀ ਜੀ ਚਲੋ ਜੇ ਉਹ ਕੋਈ ਮੈਂ ਛੋਟਾ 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 ਕੋਈ ਆਬਜੈਕਸ਼ਨੇਬਲ ਗੱਲ ਕਰਦੇ ਆ ਬਿਲਕੁਲ ਅਸੀਂ ਉਹਦੇ ਨਾਲ ਸਹਿਮਤ ਹਾਂ ਤੁਹਾਡੇ ਸਵਾਲ ਤੇ ਨਾਲ ਮੇਰਾ ਫਟਾਫਟ ਪਲੀਜ਼ ਮੈਂ ਬ੍ਰੇਕ ਲੈਣੀ ਆ ਕੀ ਹਿੰਦੂ ਰਾਸ਼ਟਰ ਦੇ ਨਾਰੇ ਲਾਉਣ ਵਾਲਿਆਂ ਤੇ ਸੈਡੀਸ਼ਨ ਚਾਰਜ ਹੋਣਾ ਚਾਹੀਦਾ ਕਿ ਨਹੀਂ ਪਲੀਜ਼ ਇਹ ਦੱਸ ਦਿਓ ਮੈਂ ਤਾਂ ਪੁੱਛ ਚੁੱਕਿਆ ਜਵਾਬ ਹੀ ਦੇ ਰਿਹਾ ਖਿਤਾਬ ਕਿਉਂ ਦਿੱਤੇ ਜਾ ਰਹੇ ਆ ਸਵਾਲ ਇੱਥੇ ਆ ਗਿਆ ਹੈਗਾ ਪਰ ਇਹ ਸਭ ਦੇ ਵਿਚਾਲੇ ਸਵਾਲ ਇਹ ਵੀ ਹੈਗਾ ਬਾਦਲ ਦੀ ਫਿਕਰ ਵਿੱਚ ਕਿਹੜੇ ਡਰ ਦਾ ਜ਼ਿਕਰ ਹੋ ਰਿਹਾ ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ ਜਰੂਰ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਬਾਦਲ ਦੇ ਪੈਰੀ ਹੱਥ ਲਾਉਣ ਵਾਲੇ ਮੋਦੀ ਘੱਟ ਗਿਣਤੀ ਦੇ ਮਸਲੇ ਤੇ ਬਾਦਲ ਦੇ ਕਿੰਨੇ ਨਾਲ ਹੈ ਸੁਨਵਾਰੇ ਸਾਹਿਬ ਪ੍ਰਸਮਜੀਤ ਸਿੰਘ ਨੇ ਕਿਹਾ ਸੀਗਾ ਕਿ ਮਿਸਟਰ ਬਾਦਲ ਦੇ ਬਿਆਨ ਦੇ ਵਿਚਾਲਿਓਂ ਹਿੰਦੂ ਰਾਸ਼ਟਰ ਦਾ ਵਿਰੋਧ ਝਲਕ ਰਿਹਾ ਹੈਗਾ ਦੂਜੀ ਗੱਲ ਧਾਰਨੀ ਸਾਹਿਬ ਹਰਾਂ ਨੇ ਜਿਹੜੀ ਗੱਲ ਹੁਣ ਕਹੀ ਹੈ ਕਿ ਹਿੰਦੂ ਰਾਸ਼ਟਰ ਦੇ ਬਿਆਨ ਹੈ ਉਹ ਸੈਡੀਸ਼ਨ ਦੇ ਉਹਦੇ ਵਿੱਚ ਨਹੀਂ ਆਉਂਦੇ ਗੇ ਸੁਨਵਾਰੇ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਦੇਖੋ ਕੇਪੀ ਜੀ ਉਹਨੇ ਮਨਜੀਤ ਜੀ ਨੇ ਦੱਸਿਆ ਔਰ ਬਾਦਲ ਸਾਹਿਬ ਦਾ ਜਿਹੜਾ ਬਿਆਨ ਹੈ ਸੈਕੂਲਰਿਜ਼ਮ ਔਰ ਡੈਮੋਕ੍ਰੇਸੀ ਦੇ ਬਾਰੇ ਜਿਹਦੇ ਉੱਤੇ ਸਾਰੀ ਡਿਬੇਟ ਅੱਜ ਕਰ ਰਹੇ ਨੇ ਦੇਖੋ ਡੈਮੋਕ੍ਰੇਸੀ ਇਜ਼ ਬਾਈ ਯੂ ਨੋ ਗਵਰਨਮੈਂਟ ਬਾਈ ਦੀ ਪੀਪਲ ਫਾਰ ਦਾ ਪੀਪਲ ਐਂਡ ਆਲ ਦੈਟ ਜੋ ਹਾਲਾਤ ਹੁਣ ਕੰਟਰੀ ਬਾਦਲ ਸਾਹਿਬ ਦਾ ਦੁੱਖ ਬਿਲਕੁਲ ਸਹੀ ਹੈ ਅੱਜ ਕੱਲ੍ਹ ਜੋ ਕੰਟਰੀ ਵਿੱਚ ਲੇਟਲੀ ਜਿਹੜੇ ਸਾਡੇ ਆਪੋਜੀਸ਼ਨ ਪਾਰਟੀਆਂ 0-0 ਤੇ ਆ ਕਰਕੇ ਕਾਂਗਰਸ ਦੇ ਸਾਥੀ ਹੁਣ ਕਹਿੰਦੇ ਗੋਲ ਕਰਨ ਜਦੋਂ ਹੁੰਦਾ ਹੈ ਤਾਂ ਅਸੀਂ ਚੀਕਦੇ ਗੋਲ ਤੋਂ ਜਨਤਾ ਨੇ ਇਹਨੇ ਕਰਤਾ ਧਰਨੀ ਸਾਹਿਬ ਨੇ ਦੱਸਿਆ ਸੁਣੋ ਸੁਣੋ ਹੁਣ ਕਹਿ ਗੋਲ ਕੇ ਸੀਸਾ ਦਿਖਾਉਣ ਦੀ ਗੱਲ ਕਰ ਰਹੇ ਹੁਣ ਜੇ ਇਹਨਾਂ ਦੇ ਕੋਲ ਮੁੱਦਾ ਕੋਈ ਨਹੀਂ ਰਿਹਾ ਹੁਣ ਇਹ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ ਜੇ ਇਹਨੂੰ ਜਿੱਥੇ ਟੁਕੜੇ ਹਜ਼ਾਰ ਹਜ਼ਾਰ ਇਹਨਾਂ ਦੇ ਲੀਡਰਸ ਕੀ ਇਹ ਦਿਗਵਿਜੇ ਇਹਨਾਂ ਦੇ ਲੀਡਰ ਹੈ ਕਿ ਨਹੀਂ ਹੈ ਉੱਥੇ ਸੁਣਾਲੇ ਸਾਹਿਬ ਆਪਾਂ ਡਿਬੇਟ ਮੁੱਦੇ ਤੇ ਰਹੀਏ ਇੱਕ ਮਿੰਟ ਮਾਂਗਰ ਸਾਹਿਬ ਸੁਣਾਲੇ ਸਾਹਿਬ ਮੇਰਾ ਸਵਾਲ ਇਹ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਆਪਣੀ ਪਾਰਟੀ ਦੇ ਸਰਪ੍ਰਸਤ ਹੈ ਕਿਤੇ ਉਹਨਾਂ ਨੂੰ ਇਹ ਡਰ ਤਾਂ ਨਹੀਂ ਸਤਾ ਰਿਹਾ ਕਿ ਉਹਨਾਂ ਦੀ ਪਾਰਟੀ ਦੀ ਹੋਂਦ ਹੈ ਜਿਹੜੀ ਉਹ ਖਤਮ ਹੋ ਰਹੀ ਹੈ ਘੱਟ ਗਿਣਤੀਆਂ ਦੇ ਮਾਮਲੇ ਵਿੱਚ ਉਹ ਇੱਕ ਮਿੰਟ ਸੁਣ ਤਾਂ ਲਓ ਸਰ ਵੀ ਤੁਹਾਡੇ ਸਹਿਯੋਗ ਦੇ ਨਾਲ ਉਹ ਅੱਗੇ ਵੱਧਦੇ ਪਏ ਆ ਤੁਹਾਡੇ ਸਹਿਯੋਗ ਦੇ ਨਾਲ ਜਿਹੜੀ ਉਹਨਾਂ ਦੀ ਪਾਰਟੀ ਦੀ ਆਈਡੋਲੋਜੀ ਆ ਜਾਂ ਵਿਚਾਰਧਾਰਾ ਜਿਹੜਾ ਸਿਧਾਂਤ ਹੈ ਉਹਨੂੰ ਖਤਰਾ ਪੈਦਾ ਹੋ ਗਿਆ ਕਿਤੇ ਬਾਦਲ ਸਾਹਿਬ ਨੂੰ ਉਹ ਡਰ ਤਾਂ ਨਹੀਂ ਸਤਾ ਰਿਹਾ ਨਾ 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 ਦੇਖਿਓ ਸਾਡੇ ਦੋਨਾਂ ਦੇ ਸਾਡੇ ਰਿਸ਼ਤੇ ਬੜੇ ਪੁਖਤੇ ਰਿਸ਼ਤੇ ਉਹਨਾਂ ਦਾ ਡਰ ਸਾਡੀ ਇਹ ਪੰਜਾਬ ਦੇਖੋ ਉਹਨਾਂ ਦੀ ਮੈਂ ਸਰ ਰਿਸ਼ਤਿਆਂ ਦੀ ਗੱਲ ਹੀ ਨਹੀਂ ਕਰਦਾ ਪਿਆ ਕਹਿਣ ਦਾ ਮਤਲਬ ਤੁਸੀਂ ਕਹਿੰਦੇ ਡਰ ਉਹਨਾਂ ਨੂੰ ਇਹ ਤਾਂ ਨਹੀਂ ਹੋਗਾ ਨਹੀਂ ਸਰ ਮੈਂ ਰਿਸ਼ਤਿਆਂ ਦੀ ਗੱਲ ਨਹੀਂ ਕਰਦਾ ਪਿਆ ਉਹਨਾਂ ਦੀ ਆਈਡੀਓਲੋਜੀ ਨੂੰ ਕੋਈ ਖਤਰਾ ਤਾਂ ਨਹੀਂ ਮੈਂ ਉਹ ਜੀ ਫੇਕ ਡਿਬੇਟ ਨਹੀਂ ਕਰਨਾ ਚਾਹੁੰਦਾ ਜਿਹੜੀ ਅੱਜ ਡਿਬੇਟ ਹਿੱਸਾ ਨਹੀਂ ਹੈਗੀ ਬਿਲਕੁਲ ਬਿਲਕੁਲ ਮੈਂ ਇਹ ਕਹਿਣਾ ਚਾਹਤਾ ਕੋਈ ਉਹਨਾਂ ਨੂੰ ਕੋਈ ਡਰ ਨਹੀਂ ਪੈਦਾ ਹੋਇਆ ਨੇ ਉਹ ਤੋਂ ਕੰਟਰੀ ਦੇ ਇਨ ਲਾਰਜ ਦੀ ਗੱਲ ਕਰ ਰਹੇ ਨੇ ਕਿ ਇਦਾਂ ਦੇ ਲੋਕ ਜਿਹੜੇ ਮੰਤਰੀ ਰਹਿ ਚੁੱਕੇ ਚੀਫ ਮਿਨਿਸਟਰ ਰਹਿ ਚੁੱਕੇ ਕਾਂਗਰਸ ਵਿੱਚ ਉਹ ਆਜ਼ਾਦੀ ਚਾਹੁੰਦੇ ਇਹ ਤੋਂ ਆਜ਼ਾਦੀ ਚਾਹੁੰਦੇ ਠੀਕ ਹੈ ਤਾਰੇ ਸਾਹਿਬ ਕਿਤੇ ਆਪਾਂ ਇਸ ਬਿਆਨ ਨੂੰ ਇਸ ਤਰੀਕੇ ਸਮਝੀਏ ਕਿ ਤੁਹਾਡੀ ਪਾਰਟੀ ਆ ਹੁਣ ਵਾਪਸ ਆਪਣੇ ਏਜੰਡੇ 'ਤੇ ਆਉਣਾ ਚਾਹੁੰਦੀ ਹੈ ਜਿਸ ਏਜੰਡੇ 'ਤੇ ਇਹ ਪਾਰਟੀ ਖੜੀ ਹੁੰਦੀ ਹੈ 100 ਸਾਲ ਦਾ ਇਤਿਹਾਸ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ 100 ਸਾਲ ਤੁਸੀਂ ਮਨਾਉਣਾ ਹੈਗਾ ਉਸ ਦੇ ਵਿਚਾਲੇ ਤੁਹਾਡੇ ਉੱਤੇ ਇਹ ਲਾਂਛਨ ਲੱਗ ਜਾਵੇ ਕਿ ਪਾਰਟੀ ਆਪਣੇ ਸਿਧਾਂਤਾਂ ਤੋਂ ਪਾਸੇ ਹੋ ਗਈ ਹੈ ਗੁਰੂ ਸਾਹਿਬ ਦਾ ਜਿਹੜਾ ਫਲਸਫਾ ਸੀ ਉਸ ਤੋਂ ਪਾਸੇ ਹੋ ਗਈ ਹੈ ਕਿਤੇ ਵਾਪਸ ਉਸ ਪਵੇਲੀਅਨ ਦੇ ਵਿੱਚ ਆ ਕੇ ਖੜੇ ਤਾਂ ਨਹੀਂ ਹੋਣਾ ਚਾਹੁੰਦੇ ਤੁਸੀਂ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਹੈਗੀ ਜੋ ਸਿਧਾਂਤ ਦੀ ਗੱਲ ਹੈਗੀ ਹੈ ਸਿਧਾਂਤ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਨਹੀਂ ਛੱਡਿਆ ਹੈਗਾ ਔਰ ਜਿਹੜੀ ਗੱਲ ਹੈਗੀ ਆ ਇਹ ਅੱਜ ਨਹੀਂ ਇਕੱਲਾ ਬਿਆਨ ਦਿੱਤਾ ਬਾਦਲ ਸਾਹਿਬ ਨੇ ਪਹਿਲਾਂ ਵੀ ਇਹ ਇਸ ਉੱਤੇ ਸੇਮ ਬਿਆਨ ਦੇ ਚੁੱਕੇ ਹੈਗੇ ਹੁਣ ਲਗਾਤਾਰ ਬਿਆਨ ਆ ਰਹੇ ਆ ਹੁਣ ਚਲੋ ਲਗਾਤਾਰ ਆ ਰਹੇ ਆ ਹਾਂ ਤੁਸੀਂ ਹਰ ਰੈਲੀ ਦੇ ਵਿੱਚ ਜ਼ਿਕਰ ਕਰਦੇ ਪਏ ਜਦੋਂ ਇਸ ਤਰ੍ਹਾਂ ਦੇ ਬਿਆਨ ਹੁੰਦੇ ਆ ਦੇਖੋ ਕਿਤੇ ਨਾ ਕਿਤੇ ਜਿਹੜਾ ਆਮ ਲੋਕਾਂ ਲਈ ਜ਼ਰੂਰੀ ਹੈਗਾ ਤਾਂ ਆਪਣੀ ਭਾਈਵਾਲ ਪਾਰਟੀ ਨੂੰ ਜਿਹੜਾ ਹੈਗਾ ਉਹ ਖੜਕਾ ਕੇ ਦੱਸਣਾ ਬਹੁਤ ਜ਼ਰੂਰੀ ਹੈਗਾ ਤਾਂ ਕਿ ਦੋਹਾਂ ਦੇ ਵਿਚਾਲੇ ਜਿਹੜੇ ਸੁਹਿਰਦ ਦੇ ਰਿਸ਼ਤੇ ਹੈਗੇ ਇਸ ਤਰ੍ਹਾਂ ਹੀ ਬਣੇ ਇਹ ਬਿਆਨ ਬਾਦਲ ਸਾਹਿਬ ਐਨਡੀਏ ਦੀ ਬੈਠਕ ਵਿੱਚ ਵੀ ਕਹਿ ਸਕਦੇ ਆ
ਜਦੋਂ ਫਿਰ ਮੀਟਿੰਗ ਹੋਊਗੀ ਉਹਦੇ ਚ ਵੀ ਕਹਿ ਸਕਦੇ ਆ ਜਾਂ ਸਿਰਫ ਇਹ ਜਾਂ ਸਿਰਫ ਇਹ ਸਟੇਜਾਂ ਤੱਕ ਹੀ ਸੀਮਤ ਰਹਿ ਜਾਓ ਤੁਸੀਂ ਐਵੇਂ ਨਾ ਕਰੋ ਨਹੀਂ ਸਰ ਸਵਾਲ ਤਾਂ ਕਰਨਾ ਬਣਦਾ ਨਾ ਮੇਰੇ ਤੁਸੀਂ ਥੋੜੀ ਮੇਰੇ ਸਵਾਲ ਡਰਾਫਟ ਕਰੋਗੇ ਮੈਂ ਕੀ ਕਰਾਂ ਐਨਡੀਏ ਦੀ ਬੈਠਕ ਦੇ ਵਿੱਚ ਗੱਲ ਕਰਨੀ ਜਾਂ ਇੱਕ ਉਹਨਾਂ ਦਾ ਉਹ ਬੜੇ ਰਿਸਪੋਨਸੀਬਲ ਬੰਦੇ ਹੈਗੇ ਆ ਚਾਹੇ ਸਟੇਜ ਤੋਂ ਉਹਨਾਂ ਦਾ ਬਿਆਨ ਦੇ ਦੇਣਾ ਸੇਮ ਮੈਟਰ ਰੱਖਦਾ ਹੈਗਾ ਕੋਈ ਇਹੀ ਗੱਲ ਨਹੀਂ ਹੈਗੀ ਕੋਈ ਇਹਦੇ ਚ ਕੋਈ ਕਮੀ ਨਹੀਂ ਇਹਨੂੰ ਅਸੀਂ ਸੇਮ ਰੱਖੀਏ ਕਿ ਇੱਕ ਮੰਚ ਤੋਂ ਦਿੱਤਾ ਹੋਇਆ ਬਿਆਨ ਤੇ ਐਨਡੀਏ ਦੀ ਬੈਠਕ ਵਿੱਚ ਦਿੱਤਾ ਹੋਇਆ ਬਿਆਨ ਜੇ ਤੁਸੀਂ ਇਹਨਾਂ ਨੂੰ ਸੇਮ ਵੀ ਰੱਖ ਕੇ ਚੱਲੋ ਤੇ ਮੋਦੀ ਸ਼ਾਹ ਜਾਂ ਨੱਡਾ ਸਾਹਿਬ ਨੂੰ ਇੱਥੇ ਰੈਕਟ ਕਰਨਾ ਬੰਦ ਹੈ ਪਤਾ ਨਹੀਂ ਕਰਨਗੇ ਕਿ ਨਹੀਂ ਕਰਨਗੇ ਮੇਰਾ ਖਿਆਲ ਉਹਨਾਂ ਦਾ ਹਾਜ਼ਮਾ ਕਾਫੀ ਜ਼ਬਰਦਸਤ ਨਾਲੇ ਉਹਨਾਂ ਨੇ ਇਹੋ ਜਿਹੇ ਪੰਗੇ ਲਏ ਉਹਨਾਂ ਨੂੰ ਇੰਨਾ ਅਜੇ ਸ਼ਾਇਦ ਇਸ ਬਾਰੇ ਤੁਰੰਤ ਨਹੀਂ ਕੁਛ ਕਹਿਣਗੇ ਅਜੇ ਇਲੈਕਸ਼ਨਾਂ ਵੀ ਦੂਰ ਆ ਜੇ ਨੇੜੇ ਹੁੰਦੀਆਂ ਤਾਂ ਸ਼ਾਇਦ ਉਹ ਰਿਐਕਟ ਕਰਦੇ ਪਰ ਮੈਂ ਤੁਹਾਨੂੰ ਦੱਸਾਂ ਇਹਦੀ ਇੱਕ ਡਾਇਮੈਂਸ਼ਨ ਹੋਰ ਵੀ ਆ ਇੱਕ ਤਾਂ ਉਹ ਆਪਣੇ ਹੀ ਬੰਦਿਆਂ ਨੂੰ ਇਹ ਸਮਝਾਉਣਾ ਚਾਹੁੰਦੇ ਹੈ ਕਿ ਤੁਸੀਂ ਆਪਣੇ ਤੌਰ ਤਰੀਕੇ ਬਦਲੋ ਉੱਧਰੋਂ ਢੀਂਡਸਾ ਵੀ ਰੋਜ਼ ਬਿਆਨ ਦੇ ਰਿਹਾ ਕਿ ਅਸੀਂ ਜਿਹੜਾ ਪੁਰਾਣਾ ਅਕਾਲੀ ਦਲ ਨੂੰ ਬਹਾਲ ਕਰਨਾ ਇਹ ਆਪਣੇ ਅੰਦਰ ਬੰਦਿਆਂ ਨੂੰ ਸਤਰਕ ਕਰ ਰਹੇ ਆ ਜਿਹੜੇ ਲੀਡਰ ਬੋਲਦੇ ਨਹੀਂ ਆ ਜਿਨ੍ਹਾਂ ਨੂੰ ਬੋਲਣਾ ਚਾਹੀਦਾ ਉਹਨਾਂ ਨੂੰ ਬੋਲਣ ਲਈ ਪ੍ਰੇਰਿਤ ਕੀਤਾ ਆਪਣੇ ਹੀ ਭਾਵੇਂ ਸੁਖਬੀਰ ਬਾਦਲ ਹੋਣ ਜਾਂ ਹੋਰ ਲੀਡਰ ਹੋਣ ਜਿਹੜੇ ਬੈਠੇ ਹੁੰਦੇ ਸਟੇਜ 'ਤੇ ਦੂਜੇ ਪਾਸੇ ਢੀਂਡਸਿਆਂ ਨੂੰ ਉਹ ਉਹਨਾਂ ਨੇ ਇਹ ਇੰਡੀਕੇਸ਼ਨ ਵੀ ਦਿੱਤੀ ਇਸ ਬਿਆਨ ਦੇ ਰਾਹੀਂ ਕਿ ਦੇਖੋ ਅਸੀਂ ਉਹ ਅਕਾਲੀ ਦਲ ਦੀਆਂ ਰੂਟਸ ਭੁੱਲੇ ਨਹੀਂ ਭਾਵੇਂ ਮਜਬੂਰੀ 'ਚ ਅਸੀਂ ਹਲਵਾ ਮੰਡਾ ਖਾਣ ਲਈ ਥੋੜ੍ਹਾ ਬੀਜੇਪੀ ਵੱਲ ਚਲੇ ਜਾਂਦੇ ਹਾਂ ਪਰ ਫਿਰ ਵੀ ਜਦੋਂ ਮੌਕਾ ਆਵੇ ਤਾਂ ਅਸੀਂ ਆਪਣੇ ਅਸਲੀ ਦੰਦ ਜਿਹੜੇ ਉਹ ਕੱਢ ਕੇ ਦਿਖਾ ਸਕਦੇ ਹਾਂ ਕਿ ਅਸੀਂ ਉਹੀ ਸ਼ੇਰ ਹਾਂ ਜਿਹੜੇ ਇੱਥੇ ਸੈਕੂਲਰਿਜ਼ਮ ਦੀ ਵੀ ਗੱਲ ਕਰਦੇ ਆ ਅਮੀਰ ਗਰੀਬ ਦੀ ਵੀ ਕਰਦੇ ਆ ਸਮਾਜਵਾਦ ਦੀ ਵੀ ਗੱਲ ਕਰਦੇ ਆ ਔਰ ਇਸ ਕਿਸਮ ਦਾ ਜਿਹੜਾ ਪਾਰਟੀਆਂ ਦਾ ਉੱਥੇ ਹਿੰਦੂ ਰਾਸ਼ਟਰ ਮੈਜੋਰਿਟੇਰੀਅਨ ਸਰਕਾਰ ਜਿਵੇਂ ਹੁਣੇ RSS ਦਾ ਇਹਨਾਂ ਨੇ ਕੁਐਸਚਨ ਮਾਰ ਕੀਤਾ ਵੀ ਉਸ ਨੂੰ ਅਸੀਂ ਵੀ ਦੁਬਾਰਾ ਲਲਕਾਰ ਸਕਦੇ ਹਾਂ ਸਾਡੀ ਮਜਬੂਰੀ ਜ਼ਰੂਰ ਹੈਗੀ ਆ ਪਰ ਇਹਦਾ ਮਤਲਬ ਇਹ ਨਹੀਂ ਅਸੀਂ ਭੁੱਲੇ ਹਾਂ ਇਹਦੇ ਕਰਕੇ ਢੀਂਡਸਿਆਂ ਨੂੰ ਖਿਸਕਦੀ ਗਰਾਊਂਡ ਜਿਹੜੀ ਉੱਧਰ ਵੱਲ ਨੂੰ ਖਿਸਕਦੀ ਗਰਾਊਂਡ ਨੂੰ ਆਪਣੇ ਕੋਲ ਰੱਖਣ ਲਈ ਵੀ ਇਹ ਬਿਆਨ ਹੈ ਠੀਕ ਹੈ ਇੱਕ ਮੈਂ ਹੋਰ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਮੈਂ ਪਹਿਲਾਂ ਵੀ ਕੀਤਾ ਸੀਗਾ ਜਹੇਦਰ ਸਾਹਿਬ ਜਦੋਂ ਕਹਿੰਦੇ RSS ਨੂੰ ਬੈਨ ਕਰਨਾ ਚਾਹੀਦਾ ਉਸ ਤੇ ਅਕਾਲੀ ਦਲ ਕੋਈ ਕਮੈਂਟ ਨਹੀਂ ਕਰ ਪਾ ਰਿਹਾ ਉਹਦੀ ਵਜ੍ਹਾ ਕੀ ਹੈ ਜੇ ਤੁਸੀਂ ਇੰਨਾ ਖੁੱਲ੍ਹ ਕੇ ਜੇ ਤੁਹਾਨੂੰ ਲੱਗਦਾ ਕਿ ਇੰਨਾ ਖੁੱਲ੍ਹ ਕੇ ਮਿਸਟਰ ਬਾਦਲ ਬੋਲ ਰਹੇ ਆ ਉਸ 'ਤੇ ਅਕਾਲੀ ਦਲ ਕਮੈਂਟ ਕਿਉਂ ਨਹੀਂ ਕਰ ਰਿਹਾ ਮੇਰਾ ਖਿਆਲ ਹੈ ਜੇ ਦਿੱਲੀ ਦੀਆਂ ਇਲੈਕਸ਼ਨਾਂ ਅਤੇ ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀ ਖਟਾਸ ਨਾ ਹੀ ਹੁੰਦੀ ਤਾਂ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਇੰਨਾ ਨਹੀਂ ਬੋਲੇ ਹੁੰਦੇ ਉਹਨਾਂ ਨੂੰ ਇੱਕ ਗੱਲ ਦਾ ਖਤਰਾ ਤਾਂ ਲੱਗਦਾ ਕਿ ਇਹ ਜਿਹੜਾ ਤਿੜਕਣ ਆਈ ਹੋਈ ਆ ਇਹ ਕਿਸੇ ਵੇਲੇ ਵੀ ਵੱਧ ਵੀ ਸਕਦੀ ਆ ਔਰ ਦੂਸਰਾ ਮਜਬੂਰੀਆਂ ਵੀ ਇਹੋ ਜਿਹੀਆਂ ਹੋ ਗਈਆਂ ਆ ਕਿ ਕਿੰਨੇ ਕੁ ਦੇਰ ਤੁਸੀਂ ਚੁੱਪ ਰਹੋਗੇ ਪੰਜਾਬ ਦੇ ਲੋਕ ਦੂਸਰੇ ਵਿਰੋਧੀ ਪਾਰਟੀਆਂ ਵਿੱਚੋਂ ਨਿਕਲ ਕੇ ਰੌਲਾ ਪਾ ਰਹੀਆਂ ਨਾ ਅਤੇ ਇਸ ਕਰਕੇ ਉਹਨਾਂ ਦੀ ਮਜਬੂਰੀ ਪ੍ਰੈਸ਼ਰ ਇੰਨਾ ਬਣ ਗਿਆ ਕਿ ਉਹਨਾਂ ਨੂੰ ਇਸ ਸਟੇਜ ਦੇ ਉੱਤੇ ਉਹਨਾਂ ਨੇ ਪੂਰੇ ਅਕਾਲੀ ਦਲ ਨੂੰ ਸੁਨੇਹਾ ਦਿੱਤਾ ਜਾਂ ਪੁੱਤ ਨੂੰ ਸੁਨੇਹਾ ਦਿੱਤਾ ਅਕਾਲੀ ਦਲ ਜਾਂ ਭਾਈਵਾਲ ਭਾਜਪਾ ਨੂੰ ਸੁਨੇਹਾ ਅਕਾਲੀ ਦਲ ਲੀਡਰਸ਼ਿਪ ਨੂੰ ਵੀ ਦਿੱਤਾ ਭਾਈਵਾਲ ਬੀਜੇਪੀ ਨੂੰ ਵੀ ਦਿੱਤਾ ਅਤੇ ਜਿਹੜੇ ਢੀਂਡਸੇ ਜਿਹੜੇ ਉਹ ਕਹਿ ਰਿਹਾ ਕਿ ਅਸੀਂ ਇਹਨਾਂ ਨਾਲ ਲੱਗ ਗਏ ਉਹ ਕਹਿੰਦੇ ਉਹਨਾਂ ਨੇ ਆਪਣੀ ਇਸ ਬੜਕ ਮਾਰ ਕੇ ਉਹਨਾਂ ਦੀ ਜ਼ਮੀਨ ਨੂੰ ਵੀ ਨੈਰੋ ਕੀਤਾ ਪੁੱਤ ਨੂੰ ਉਹਨੂੰ ਵੱਖਰਾ ਤਾਂ ਨਹੀਂ ਸਮਝਾਇਆ ਕਿਤੇ ਨਹੀਂ ਸਟੇਜ ਤੋਂ ਹੀ ਸਮਝਾਤਾ ਸ਼ਰੇਆਮ ਸਮਝਾਤਾ ਗੁਰਮੀਤ ਮੰਗਟ ਲਾਸਟ ਕਮੈਂਟ ਤੁਹਾਡਾ ਚਾਹੀਦਾ ਹਾਂਜੀ ਪ੍ਰਕਾਸ਼ ਸਿੰਘ ਬਾਦਲ ਦੇ ਇਹ ਬਿਆਨ ਨੂੰ ਤੁਸੀਂ 2022 ਦੀ ਤਿਆਰੀ ਵਜੋਂ ਦੇਖ ਰਹੇ ਹੋ ਦੇਖੋ KP ਜੀ ਉਹਨਾਂ ਨੇ ਕੇਸ ਕੰਟੈਕਸਟ ਕਿਹਾ ਜਿੱਥੇ ਤੱਕ ਮੈਨੂੰ ਸਮਝ ਆਉਂਦੀ ਹੈ ਠੀਕ ਹੈ ਉਹਨਾਂ ਨੇ ਜਿਹੜੇ ਮੌਜੂਦਾ ਹਾਲਾਤ ਨੇ ਉਹਦੇ ਕੰਟੈਕਸਟ ਕਿਹਾ ਵੀ ਜਿਹੜੀ ਸੈਂਟਰ ਗਵਰਨਮੈਂਟ ਹੈ ਉਹ ਆਪਦਾ ਰਾਜ ਧਰਮ ਨਹੀਂ ਨਿਭਾ ਰਹੀ ਹੈਗੀ ਜੇ ਮਿਨੋਰਿਟੀਜ਼ ਜਿਸ ਮੁਲਕ ਦੇ ਵਿੱਚ ਇੱਕ ਸੈਕੂਲਰ ਮੁਲਕ ਦੇ ਵਿੱਚ ਮਿਨੋਰਿਟੀਜ਼ ਸੇਫ ਨਹੀਂਗੀਆਂ ਜੀ ਠੀਕ ਹੈ ਉਹ ਇੱਕ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ ਅਤੇ ਉਹਨਾਂ ਨੇ ਮੈਂ ਕਹਿੰਦਾ ਵੀ ਨੋਟ ਓਨਲੀ ਹਿਮ ਸੋ ਮੈਨੀ ਅਦਰ ਪਾਰਟੀਜ਼ ਜਿਵੇਂ ਨਿਤੀਸ਼ ਜੀ ਦਾ ਜ਼ਿਕਰ ਕੀਤਾ ਉਹਨਾਂ ਨੇ ਵੀ ਆਖਿਆ ਠੀਕ ਹੈ ਦੇਸ਼ ਦਾ ਮਾਹੌਲ ਮਜਬੂਰੀ ਇਹਨਾਂ ਦੀ ਰੀਜਨਲ ਪਾਰਟੀਜ਼ ਦੀ ਇਹ ਬਣ ਗਈ ਹੈ ਵੀ ਇਹਨਾਂ ਦੇ ਕੋਲ ਇਹਨਾਂ ਨੂੰ ਐਂ ਲੱਗਦਾ ਵੀ BJP ਤੋਂ ਇਲਾਵਾ ਇਹਨਾਂ ਦੇ ਕੋਲ ਲਾਈਫ ਲਾਈਨ ਹੈ ਨਹੀਂ ਬਟ ਟਰੱਸਟ ਮੀ ਇਹ ਹਿੰਦੁਸਤਾਨ ਹੈ ਦਿੱਲੀ ਵਿੱਚ ਵੀ BJP ਨੂੰ ਲੱਗਦਾ ਸੀ ਕਲੀਅਰ ਮੈਜੋਰਟੀ ਨਾਲ ਆਵਾਂਗੇ ਪਿਛਲੀ ਵਾਰ ਕਿੰਨੀਆਂ ਸੀਗੀਆਂ ਐਤਕੀ ਕਿੰਨੀਆਂ ਆਈਆਂ ਉਹ ਫਿਰ ਇਹਨਾਂ ਨੂੰ ਲੋਕਾਂ ਨੇ ਸ਼ੀਸ਼ਾ ਦਿਖਾ ਦਿੱਤਾ ਕਿ ਮੋਦੀ ਸਾਹਿਬ ਜਾਂ ਮਿਸਟਰ ਸ਼ਾਹ ਜਾਂ ਮਿਸਟਰ ਨੱਡਾ ਕੋਈ ਉਹਨਾਂ ਦੇ ਬਿਆਨ ਦੇ ਨਾਲ ਖੜਾ ਮਿਸਟਰ ਬਾਦਲ ਦੇ ਬਿਆਨ ਦੇ ਨਾਲ ਨਾ ਨਾ ਬਾਦਲ ਮੈਂ ਉਹਨਾਂ ਦਾ ਬੁਲਾਰਾ ਆਇਆ ਤਾਂ ਮੋਦੀ ਸਾਹਿਬ ਦਾ ਵੀ ਔਰ ਨੱਡਾ ਸਾਹਿਬ ਤੁਸੀਂ ਬਾਦਲ ਸਾਹਿਬ ਦੇ ਬਿਆਨ ਦੀ ਸਪੋਰਟ ਕਰਦੇ ਹੋ ਨਾ ਮੈਂ ਉਹਨਾਂ ਨੇ ਆਪਣਾ ਦੁੱਖ ਬਿਆਨ ਕੀਤਾ ਕਿ ਜਿਹੜਾ ਸੈਕੂਲਰਿਜ਼ਮ ਡੈਮੋਕ੍ਰੇਸੀ ਦੀ ਗੱਲ ਕਰ ਰਹੇ ਮਨਜੀਤ ਸਿੰਘ ਸਾਨੂੰ ਪਤਾ ਹੈ ਕਿ ਹੋਮ ਸੈਕਟਰੀ ਦਾ ਹਾਜ਼ਮਾ ਕਿੰਨਾ ਹੈ ਔਰ ਹੁਣ ਖਟਾਸ ਦੀ ਗੱਲ ਤੁਸੀਂ ਕੀਤੀ ਕਿ ਉੱਥੇ ਖਟਾਸ ਆ ਗਈ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਤੁਸੀਂ ਬਾਦਲ ਸਾਹਿਬ ਦੇ ਬਿਆਨ ਦਾ ਵੈਲਕਮ ਕਰਦੇ ਹੋ ਸਪੋਰਟ ਕਰਦੇ ਹੋ ਬਾਦਲ ਸਾਹਿਬ ਨੇ ਕਿਹਾ ਜਾਂ ਵਿਰੋਧ ਕਰਦੇ ਹੋ ਜੋ ਹੁਣੇ ਮੇਰੇ ਸਾਹਮਣੇ ਵੈਲਕਮ ਸਪੋਰਟ ਜਾਂ ਵਿਰੋਧ ਕਿਹੜਾ ਬਾਦਲ ਸਾਹਿਬ ਦੇ ਬਿਆਨ ਦਾ ਵੈਲਕਮ ਉਹਨਾਂ ਨੇ ਤਾਂ ਬਿਆਨ ਇਹ ਕਿਹਾ ਕਿ ਜੋ ਹਾਲਾਤ ਅੱਜ ਕੱਲ੍ਹ ਪੋਲੀਟੀਕਲ ਪਾਰਟੀਆਂ ਨੇ ਕੀਤੇ ਨੇ ਟੁਕੜੇ ਭਾਰਤ ਉੱਤੇ ਸੈਂਟਰ ਸਟੇਟ ਸਰਕਾਰ ਵੀ ਕਹੀ ਹੈ ਨਾ ਜੋ ਗੁਜ਼ਰ ਰਹੇ ਨੇ ਤੁਹਾਡੇ ਤੇ ਕੋਈ ਉਂਗਲ ਨਹੀਂ ਨਾ ਚੁੱਕੀ ਨਾ ਸਾਡੇ ਤੋਂ ਸਵਾਲ ਹੀ ਨਹੀਂ ਉੱਠਦਾ ਚੁੱਕਣ ਦੀ ਕਾਨੀ ਫੜਿਆ ਜੀ ਤਾਰੀ ਸਾਹਿਬ ਲਾਸਟ ਕਮੈਂਟ ਤੁਹਾਡੇ ਲੈਣ
देखो जो हिंदुस्तान के हालात चल रहे हैं जिस तरह दियां कुछ चालां आम आदमी पार्टी या कांग्रेस कर रही हैगी है स्टेट लैवल से या नैशनल लैवल से ये सारिया जिहड़ी हैगे दुख किते ना किते बादल साहब का चलक रहा है जिदे करके चाहे तुसी बंगाल की गल कर लो चाहे तुसी दिल्ली की आम आदमी पार्टी की गल कर लो उन्होंने एक लाइन आखी सी तुम भुल जाने मैं इस अगर लिख लिया हाँ जी हाँ जी ਭਾਵੇਂ ਸੂਬੇ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਾਰਿਆਂ ਨੂੰ ਨਾਲ ਲੈ ਕੇ ਸਰਕਾਰ ਚਲਾਉਣੀ ਚਾਹੀਦੀ ਹੈ ਇਹਦਾ ਮਤਲਬ ਹੈ ਕੇਂਦਰ ਤੇ ਸਟੇਟ ਦਾ ਆਪਸ ਵਿੱਚ ਜਿਹੜਾ ਤਾਲਮੇਲ ਹੈ ਸੂਬੇ ਦੀ ਸ਼ਾਂਤੀ ਦੀ ਦੇਸ਼ ਦੀ ਸ਼ਾਂਤੀ ਨੂੰ ਲੈ ਕੇ ਉਹ ਹੋਣਾ ਚਾਹੀਦਾ ਬਿਲਕੁਲ ਉਹਨਾਂ ਦੀ ਨਸੀਹਤ ਬਿਲਕੁਲ ਸਹੀ ਹੈ ਅਸੀਂ ਇਸ ਦੇ ਨਾਲ ਇਹ ਨਸੀਹਤ ਕੇਂਦਰ ਸਰਕਾਰ ਨੂੰ ਵੱਡੀ ਲੱਗਦੀ ਤੁਹਾਨੂੰ ਕੇਂਦਰ ਸਰਕਾਰ ਨੂੰ ਵੀ ਸਟੇਟ ਸਰਕਾਰ ਨੂੰ ਵੀ ਨਹੀਂ ਨਹੀਂ ਕੇਪੀ ਜੀ ਕਾਂਗਰਸ ਜ਼ਿੰਮੇਵਾਰ ਹੈ ਜੀ ਇਹਨਾਂ ਦੇ ਬਿਆਨ ਦੇ ਹਿਸਾਬ ਨਾਲ ਪ੍ਰੈਸ ਮੀਟਿੰਗ ਸੀ ਕਲੋਜ਼ਿੰਗ ਕਮੈਂਟ ਤੁਹਾਡੇ ਚਾਹੀਦੇ ਆ ਬਹੁਤ ਸੰਖੇਪ ਦੇ ਵਿੱਚ ਉਹ ਡੈਮੋਕ੍ਰੇਸੀ ਦੋ ਲੈਵਲ ਤੇ ਉਹਨਾਂ ਨੇ ਇੱਕ ਪਾਰਲੀਮੈਂਟ ਚੋਣਾਂ ਦੂਜਾ ਸਟੇਟ ਇਲੈਕਸ਼ਨ ਉਹਨਾਂ ਨੇ ਇਹ ਕਿਹਾ ਸੀਗਾ ਮੈਨੂੰ ਇਹ ਲੱਗਦਾ ਕਿ ਉਹ ਕਹਿਣਾ ਚਾਹੁੰਦੇ ਆ ਕਿ ਉਸ ਤੋਂ ਇਲਾਵਾ ਡੈਮੋਕ੍ਰੇਸੀ ਨਹੀਂ ਬਚੀ ਮੈਨੂੰ ਇਹ ਸਮਝ ਆ ਰਿਹਾ ਉਹਨਾਂ ਦੇ ਬਿਆਨ ਇਹ ਨਹੀਂ ਬਿਲਕੁਲ ਮੈਨੂੰ ਵੀ ਇਹ ਲੱਗਦਾ ਕਿਉਂਕਿ ਪੂਰਾ ਕੰਪਲੀਟ ਨਹੀਂ ਹੈ ਇਹਦੇ 'ਚ ਬਿਲਕੁਲ ਇਹੀ ਗੱਲ ਅਮਰਜ ਹੁੰਦੀ ਹੈ ਕਿ ਸਵਾਏ ਚੋਣਾਂ ਤੋਂ ਜਿਹੜੀ ਡੈਮੋਕ੍ਰੇਸੀ ਦੀ ਅਸਲੀ ਮਰਿਆਦਾ ਆ ਜ਼ਮੀਨ ਤੇ ਨਹੀਂ ਗਈ ਉਹਦਾ ਮਤਲਬ ਮੈਨੂੰ ਇਹ ਸਮਝ ਆ ਜ਼ਮੀਨ ਤੇ ਨਹੀਂ ਕਿਉਂਕਿ ਇਹੋ ਜਿਹੇ ਹਾਲਾਤਾਂ 'ਚ ਬਚ ਹੀ ਨਹੀਂ ਸਕਦੀ ਜੋ ਦੇਸ਼ ਦੇ ਅੰਦਰ ਹਾਲਾਤ ਆ ਉਹ ਡੈਮੋਕ੍ਰੇਸੀ ਨੂੰ ਖਤਰੇ ਦੀ ਘੰਟੀ ਆ ਸਵਾਏ ਕਿ ਜਿਹੜੀਆਂ ਚੋਣਾਂ ਜਿੱਤ ਕੇ ਤੁਸੀਂ ਸੱਤਾ ਚਾਉਣ ਤੱਕ ਸੀਮਤ ਹੋ ਗਈ ਚਲੋ ਬਹੁਤ ਧੰਨਵਾਦ ਰਸਮਜੀਤ ਸਿੰਘ ਤੁਹਾਡਾ ਤਾਰਿਸ਼ ਸਾਹਿਬ ਤੁਹਾਡਾ ਬਹੁਤ ਧੰਨਵਾਦ ਸਨਵਾਰੇ ਸਾਹਿਬ ਤੁਹਾਡਾ ਬਹੁਤ ਧੰਨਵਾਦ ਗੁਰਮਨੀਤ ਮਾਗਰ ਤੁਹਾਡਾ ਬਹੁਤ ਧੰਨਵਾਦ ਮਿਸਟਰ ਬਾਦਲ ਨੂੰ ਕਿਹੜੀ ਫਿਕਰ ਅਸੀਂ ਇਸ ਦਾ ਕੀਤਾ ਸੀ ਜ਼ਿਕਰ ਪਰ ਅਸਲ ਵਿੱਚ ਸਵਾਲ ਇਹ ਹੈਗਾ ਡੈਮੋਕ੍ਰੇਸੀ ਦਾ ਸੋਸ਼ਲਿਜ਼ਮ ਦਾ ਸੈਕੂਲਰਿਜ਼ਮ ਦਾ ਪਰ ਇਹਨਾਂ ਸਵਾਲਾਂ ਦੇ ਵਿਚਾਲੇ ਸਵਾਲ ਇਹ ਬਹੁਤ ਵੱਡਾ ਹੈਗਾ ਅਤੇ ਬਾਦਲ ਸਾਹਿਬ ਨੂੰ ਇਹ ਸਵਾਲ ਆਪਣੀ ਪਾਰਟੀ ਅੱਗੇ ਵੀ ਰੱਖਣਾ ਚਾਹੀਦਾ ਕਿ ਉਹ ਪਾਰਟੀ ਹੈ ਜਿਹੜੀ ਜਿਹਦਾ 100 ਸਾਲ ਦਾ ਇਤਿਹਾਸ ਹੈ ਜਿਹੜੀ ਕੁਰਬਾਨੀਆਂ ਦੇ ਕੇ ਪਾਰਟੀ ਬਣੀ ਸੀ ਉਸ ਪਾਰਟੀ ਦੇ ਵਿੱਚ ਇਸ ਬਿਆਨ ਦੀ ਪਰਿਭਾਸ਼ਾ ਕੀ ਹੈ ਕਿਉਂਕਿ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਅਤੇ ਉਸ ਪਾਰਟੀ ਦੇ ਵਿੱਚ ਜੇ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਜਿਨ੍ਹਾਂ ਨੂੰ ਮਾਰਗਦਰਸ਼ਕ ਕਿਹਾ ਜਾ ਰਿਹਾ ਉਹਨਾਂ ਦੇ ਬਿਆਨ ਦੀ ਅਹਿਮੀਅਤ ਪਾਰਟੀ ਕਿੰਨਾ ਸਮਝਦੀ ਹੈਗੀ ਜਦੋਂ ਪਾਰਟੀ ਦੱਸ ਦੇਵੇਗੀ ਇਸ ਬਿਆਨ ਦੀ ਕਿੰਨੀ ਅਹਿਮੀਅਤ ਹੈ ਭਾਈਵਾਲਾਂ ਨੂੰ ਆਪਣੇ ਆਪ ਸਮਝ ਆ ਜਾਵੇਗੀ ਬਹੁਤ ਧੰਨਵਾਦ